आ भाई मैं अज खोल लिया गुलाबो दा स्कूल आलो चकू भाई सारिया नू गुलाबो वालों यानी कि गुलाबो भैन जी वालों प्यार भरी सत श्री अकाल। ओ जी मैं थोनू एक गल दस दी, वो कल जिहड़ी मैडम नहीं सी आई जिहनू मैं कहा सी मैनू सिंगर बनना ला दे, मैडम ने तो मैनू बहुत औखा कर दिता। मैनू कहिंदी तेरी हेक जिहड़ी तेरे तो सांभ ही नहीं जांदी गुलाबो, नाले ना ये आलू वाली साहब ने एडी अग लाती सी, वो मैडम ने मैनू सिखाया ही है ने, कहिंदी तू तो नखरे ही मारन जोगी है। मैं कि कातों नखरे मारन जोगी है, हैं मैं तेनूं कुछ ना कुछ जिंदगी च बन के दिखाऊंगी। जे तू मॉडर्न वाले कुर्ते पा सकदी तां मैं नहीं पा सकदी, मैं भी सीधा बाजार चल गई, उत्थों जाके मैं भी आह कुर्ता जो लै लिया। तो फिर मैं सोचा भाई देखो हुण कुर्ता भी लै लिया, मॉडर्न भी होगी, नाले ना साडे स्कूल दे विच ओहो साडे पिंड दे विच ना कोई भी अंग्रेजी दी चज दी भैण जी है नहीं, यानी कि टीचर है नहीं। सो इसे करके ना हुण मैं अपने पिंड दे सारे न्याणियां दी एडमिशन अपने ही घर दे विच जो जिहड़ा स्कूल खोलिया इहदे विच ही करा लैणी आ। ते जेकर तुसीं भी मेरे स्कूल च एडमिशन लैनी पैनी ना तुहानू फोन करना पैणा, मैं तुहाडे तों पहिलां डिटेलां पुछूं ते नाल दी नाल इह पुछूं कि तुहाडी अपनी फेवरेट वाली टीचर जी यानी कि मैडम जी किहड़ी हुंदी सी, क्यों याद आउंदी आपदी मैडम दी। मैनूं वी अपनी अंग्रेजी वाली मैडम दी बहुत याद आउंदी है, उहनें मैं एड्डी कुट्टी लेकिन अज तक मैं कदी वी चज नाल अंग्रेजी नहीं सिख सकी, लेकिन हुण ना मैं सिख चुकी हाँ। पूरे शहर दे विच मैं तो कहनी हूँ पूरे मुल्क दे विच किसे नूं नहीं पता होना ए तो लैके जैड तक जो जो गुलाबो नूं पता। हुण मैं तुहानूं दसदी हाँ 3472521232 आ मेरा फोन नंबर है, पहलां इहदे ते फोन ला के मेरे नाल जे गल्लां करनियां होण आपदियां जिहड़ियां मैडमां दी याद आउंदी होवे। पहले जमाने दे विच मैडमां नूं लोकी एड्डा सत्कार दिंदे सी, इन्नी इज्जत दिंदे सी, अज कल तां हैलो मैडम हाउ आर यू मैडम बस इन्ना कह के सार दिंदे आ। साडे जदों असीं स्कूले पढ़दे सी स्कूले जांदा सी मैडम जी नूं सत श्री अकाल बुलाउंदियां सीगियां कुड़ियां, मुंडे उहनां दे ਪਹਿਰੀ ਹੱਥ ਲਾਉਂਦੇ ਹੁੰਦੇ ਸੀ, ਮੈਡਮਾਂ ਨੂੰ ਬੜੀ ਇੱਜ਼ਤ ਨਾਲ ਗੱਲ ਕਰਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਡਰਦਾ ਹੀ ਕੋਈ ਹੈ ਨਹੀਂ। ਅਗਲਾ ਫੋਨ ਆ ਗਿਆ, ਮਤਲਬ ਕਿ ਪਹਿਲਾ ਫੋਨ ਆ ਗਿਆ। ਹੈਲੋ ਹੈਲੋ ਹਾਏ ਵੇਖਿਓ ਮੇਰੇ ਤੱਕ ਤਾਂ ਆਵਾਜ਼ ਹੀ ਨਹੀਂ ਪਹੁੰਚਦੀ ਪਈ, ਆਹ ਮੈਨੂੰ ਲੱਗਦਾ ਇਹਦੀ ਤਾਂ ਆਵਾਜ਼ ਮੂੰਹ ਇਹਦੀ ਬੰਦ ਕਰ ਗਿਆ ਸੀ ਆਪਾਂ ਜੀਤੂ ਦਾ। ਚਲੋ ਖੈਰ ਕੋਈ ਗੱਲ ਨਹੀਂ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਦੇਖੋ ਆਹ ਮੈਂ ਅੱਜ ਤੁਹਾਨੂੰ ਸਿਖਾਉਂਗੀ ਏ ਤੋਂ ਲੈ ਕੇ ਜੈੱਡ ਤੱਕ। ਚੰਗਾ ਕਿਆ ਸਿੱਖਣਾ? ਏ ਤੋਂ ਜੈੱਡ ਤੱਕ। ए फॉर क्या होंगे दसो? ए फॉर होंगे आंटी। बी फॉर क्या होंगे? बी फॉर होंगे बुढ़ा। सी फॉर क्या होंगे? चाचा। डी फॉर क्या होंगे? आ दादा जेड़ा मेरा शराबी कलेशी फुमन सिंह। ई फॉर अपने को रिश्तेदारी वैसे पहनते तो है नहीं। ई फॉर दफा मारो। जी फॉर गवांडी। है क्या क्या थोनू कुछ होर सिखाया सी? ए पर एप्पल उप्पल तो पुराने हो गए, नवा तरीके दा सिखो। अगला फोन आ गया। हैलो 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 हां जी सत श्री अकाल जी, कौन बोलदे जी, कित्थों बोलदे? असी सिएटल तो बोलदे आ। सत श्री अकाल, की नाम है जी तुहाडा? ਤੁਸੀਂ ਨਾ ਟੀਵੀ ਦੀ ਆਵਾਜ਼ ਨੂੰ ਮਾੜੇ ਤੇ ਬੰਦ ਕਰ ਦਿਓ। ਬੋਲਦੇ ਆ ਅਮਰੀਕਾ ਤੋਂ। ਅਮਰੀਕਾ ਤੋਂ ਬੋਲਦੇ ਹੋ? ਅੱਛਾ ਮੇਰੀ ਗੱਲ ਸੁਣੋ, ਵੈਸੇ ਅਮਰੀਕਾ ਵੀ ਏ ਫੋਰ ਹੀ ਪੈਂਦਾ ਸ਼ਾਇਦ, ਹੈਨਾ? ਆਹੋ ਆਹਾ ਤੁਸੀਂ ਮੇਰੀ ਗੱਲ ਸੁਣੋ, ਮੇਰੇ ਸਕੂਲ ਚ ਐਡਮਿਸ਼ਨ ਕਰਾਉਣੀ ਹੈ ਕਿਸੇ ਨਿਆਣੇ ਦੀ, ਆਪ ਪੜ੍ਹਨਾ? ਆ ਟੀਵੀ ਦੀ ਆਵਾਜ਼ ਤੁਸੀਂ ਨਾ ਟੀਵੀ ਦੀ ਆਵਾਜ਼ ਨੂੰ ਪਹਿਲਾਂ ਬਿਲਕੁਲ ਬੰਦ ਕਰੋ, ਫਿਰ ਤੁਹਾਡੇ ਨਾਲ ਗੱਲ ਕਰੂੰਗੀ, ਨਹੀਂ ਤਾਂ ਸਾਰੇ ਡਿਸਟਰਬ ਹੋ ਜਾਂਦੇ ਨੇ ਅੰਗਰੇਜ਼ੀ। ਓਕੇ ਹੈ ਨਾ। ਅੱਛਾ ਮੇਰੀ ਗੱਲ ਕਰਤੀ ਹੈ। ਹਾਂਜੀ ਤੁਸੀਂ ਮੇਰੀ ਇੱਕ ਗੱਲ ਸੁਣੋ ਕਿ ਤੁਸੀਂ ਕਿਹੜੇ ਸ਼ਹਿਰ ਦੇ ਰਹਿਣ ਵਾਲੇ? ਉਦਾਂ ਪੰਜਾਬ ਤੋਂ। ਅਸੀਂ ਸ਼ਹਿਰ ਲੁਧਿਆਣੇ ਤੋਂ। ਲੁਧਿਆਣੇ ਤੋਂ ਤੇ ਇੱਥੇ ਕਿਹੜੇ ਸਕੂਲੇ ਪੜ੍ਹੇ ਹੋਏ ਆ? ਇੱਥੇ ਸਾਡਾ ਪਿੰਡ ਏ ਸਮਰਾਲੇ ਦੇ ਕੋਲ। ਉੱਥੇ ਅਸੀਂ ਕਕਰਾਲਾ ਕਲਾਂ ਚ ਪੜ੍ਹੇ ਆ। ਅੱਛਾ ਤੁਹਾਨੂੰ ਆਪਦੀ ਕੋਈ ਭੈਣ ਜੀ ਯਾਦ ਹੈ ਯਾਨੀ ਕਿ ਟੀਚਰ ਯਾਦ ਹੈ ਕੋਈ ਜਿਹੜੀ ਬੜਾ ਪਿਆਰ ਕਰਦੇ ਹੋਣ, ਜਾਂ ਫਿਰ ਮੈਡਮ ਯਾਦ ਰਹਿੰਦੇ ਨੇ ਟੀਚਰ ਪਿਆਰ ਕਰਨ ਕਰਕੇ, ਜਾਂ ਫਿਰ ਮੈਡਮਾਂ ਦੀ ਯਾਦ ਆਉਂਦੀ ਹੁੰਦੀ ਹੈ ਜੁੱਤੀਆਂ ਮਾਰਨ ਕਰਕੇ ਛਿੱਤਰਾਂ ਮਾਰਨ ਕਰਕੇ? ਹਾਂ ਸਤਨਾਮ, ਸਤਨਾਮ ਭੈਣ ਜੀ ਸਾਡੀ ਬਹੁਤ ਵਧੀਆ ਸੀ, ਬਹੁਤ ਨਾਈਸ ਸੀਗੀ, ਬਹੁਤ ਪਿਆਰ ਕਰਦੀ ਸੀ। ਕਿਹੜਾ ਸਬਜੈਕਟ ਪੜ੍ਹਾਉਂਦੇ ਸੀ? ਉਹ ਪੜ੍ਹਾਉਂਦੀ ਹੁੰਦੀ ਸਾਨੂੰ ਸੋਸ਼ਲ ਸਟੱਡੀ।
ਸੋਸ਼ਲ ਸਟੱਡੀ ਆ ਤਾਂ ਮੇਰੇ ਗੋਡਿਆਂ 'ਚ ਰਹਿ ਗਈ ਜੀ, ਉੱਪਰ ਕਦੀ ਆਈ ਹੋਈ ਹੈ ਨਹੀਂ। ਬਹੁਤ ਔਖੀ ਹੈ ਜੀ, ਬਹੁਤ ਔਖੀ ਹੈ ਜੀ। ਮੈਂ ਤੈਨੂੰ ਤਾਂ ਫੋਨ ਕੀਤਾ, ਮੈਂ ਕਿਹਾ ਤੇਰਾ ਪ੍ਰੋਗਰਾਮ ਸਾਨੂੰ ਬੜਾ ਵਧੀਆ ਲੱਗਦਾ। ਥੈਂਕ ਯੂ। ਤੇ ਬੜੀ ਪਿਆਰੀ ਲੱਗਣੀ ਗੱਲਾਂ ਕਾਦੀ, ਥੱਕ ਜਾਂਦੀ ਹੋਣੀ ਸਭ ਦੇ ਗੱਲਾਂ ਕਰ ਕਰਕੇ। ਨਾ ਲੈ, ਮੈਂ ਨਹੀਂ ਥੱਕਦੀ, ਮੇਰਾ ਪੈਟਰੋਲ ਕਦੇ ਮੁੱਕਦਾ ਹੀ ਹੈ ਨਹੀਂ। ਇਹ ਤੇ ਜਿੰਨਾ ਮਰਜ਼ੀ ਪੈਟਰੋਲ। ਤੇਰਾ ਪਿੰਡ ਕਿਹੜਾ? ਮੇਰਾ ਕੋਈ ਪਿੰਡ ਹੀ ਨਹੀਂ, ਮੈਂ ਤੇ ਜੰਮੀ ਹੋਈ ਚੰਡੀਗੜ੍ਹ ਦੀ ਆ। ਸ਼ਹਿਰ ਚ ਲਿਆ ਕੇ ਪਤਾ ਨਹੀਂ ਮੈਨੂੰ ਵਿਚਾਰੀ ਦੇਸਣ ਨੂੰ ਇਹਨਾਂ ਨੇ ਕਿਆ ਕਰਤਾ, ਐਵੇਂ ਹੀ ਦੱਸ ਮੈਨੂੰ ਇੱਥੇ ਲਿਆ ਤਾ। ਮੈਂ ਤਾਂ ਆਪਣਾ ਸਕੂਲ ਹੁਣ ਖੋਲ ਲਿਆ, ਮੈਂ ਇੱਥੇ ਤੁਹਾਡੇ ਸਾਰਿਆਂ ਦੀ ਐਡਮਿਸ਼ਨ ਕਰਾ ਲੈਣੀ ਆ, ਆਪਣਾ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾ ਲੈਣਾ। ਕੀ ਤਰਿਆ ਉੱਥੇ ਅਮਰੀਕਾ ਕੈਨੇਡਾ 'ਚ? ਆਓ ਇੱਥੇ ਪੰਜਾਬ 'ਚ ਆਉਣ। ਨਹੀਂ, ਇਹ ਸਾਡਾ ਮੋਹਾਲੀ ਘਰ ਹੈਗਾ। ਹੈਗਾ ਕਿਹੜੇ ਫੇਸ 'ਚ? ਹਾਂ, 10 ਜੀ, 110 ਚ ਫੇਸ 10 ਚ। ਆਹ ਨਵੇਂ ਘਰ ਉੱਥੇ ਬਣੇ ਸੀ, ਉੱਥੇ ਲਿਆ। ਫੇਰ ਤਾਂ ਲਾਗੇ ਛਾਗੇ ਹੀ ਹੂੰ। ਅੱਛਾ ਮੇਰੀ ਗੱਲ ਸੁਣੋ, ਆਪਣੇ ਸਤਨਾਮ ਭੈਣ ਜੀ ਨੂੰ ਯਾਦ ਕਰਕੇ ਨਾ ਹੁਣ ਤੁਸੀਂ ਉਹਨਾਂ ਨੂੰ ਇੱਕ ਵਾਰੀ ਫੋਨ ਕਰਨ ਦੀ ਕੋਸ਼ਿਸ਼ ਕਰਿਓ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਿਓ। ਮੈਡਮ ਨਾ ਬੜੀਆਂ ਪਿਆਰ ਕਰਨ ਵਾਲੀਆਂ ਹੁੰਦੀਆਂ। ਤੂੰ ਬਹੁਤ ਪਿਆਰੀ ਲੱਗਣੀ ਹੈ। ਥੈਂਕ ਯੂ। ਤੇ ਕੋਈ ਨਹੀਂ, ਇੰਡੀਆ ਆਏ ਤੇ ਨਾ ਮਿਲ ਕੇ ਆਵਾਂਗੇ। ਪੱਕਾ ਪੱਕਾ, ਜਲਦੀ ਜੀ ਜ਼ਰੂਰ ਮਿਲਣ ਆਇਓ। ਚੰਗਾ ਜੀ, ਸਤਿ ਸ਼੍ਰੀ ਅਕਾਲ। ਅਗਲਾ ਸਟੂਡੈਂਟ ਦਾ ਫੋਨ ਆ ਗਿਆ ਮੈਨੂੰ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੌਣ ਬੋਲਦੇ ਜੀ, ਕਿੱਥੋਂ ਬੋਲਦੇ ਜੀ? ਮੈਂ ਹਰਪ੍ਰੀਤ ਸਿੰਘ ਬੋਲਦਾ ਜੀ, ਸ਼ਿਕਾਗੋ ਤੋਂ ਬੋਲਦਾ ਜੀ। ਸ਼ਿਕਾਗੋ? ਇਹ ਸ਼ਿਕਾਗੋ ਜਿਹੜਾ ਸ਼ਸ਼ੇ ਤੋਂ ਪੈਂਦਾ ਕਿ ਸੀ ਤੋਂ ਪੈਂਦਾ? ਸੀ ਨਾਲ ਵੀ ਪੈਂਦਾ ਤੇ ਸ਼ਸ਼ੇ ਨਾਲ ਵੀ ਪੈਂਦਾ। ਪੰਜਾਬੀ ਸ਼ਸ਼ੇ ਨਾਲ ਪੈਂਦਾ, ਅੰਗਰੇਜ਼ੀ ਸੀ ਨਾਲ ਪੈਂਦਾ। ਅੱਛਾ, ਚਲੋ ਕੋਈ ਗੱਲ ਨਹੀਂ, ਹੁਣ ਮੇਰੀ ਗੱਲ ਸੁਣੋ। ਊੜਾ ਐੜਾ ਤਾਂ ਮੈਨੂੰ ਵਿਚਾਰੇ ਨੂੰ ਆਪ ਭੁੱਲ ਗਿਆ। ਮੈਨੂੰ ਤਾਂ ਊੜਾ ਐੜਾ ਐੜੀ ਸੱਸਾ ਹਾ ਹਾ ਕੱਕਾ ਖੱਖਾ ਗੱਗਾ ਘੱਗਾ ਪਤਾ ਨਹੀਂ ਟੇਡਾ ਮੇਡਾ ਜੇ ਯਾਦ ਹੈ। ਅੱਜ ਕੱਲ੍ਹ ਤਾਂ ਆਹ ਯਾਦ ਕਰਨਾ ਰਹਿੰਦਾ ਹੀ ਨਹੀਂ ਸੌਖਾ। ਪਰ ਨਾ ਤੁਸੀਂ ਆਪਣੇ ਯਾਦ, ਤੁਹਾਨੂੰ ਆਪਣੀ ਜਿਹੜੀ ਕਿਹੜੀ ਮੈਡਮ ਜੀ ਯਾਦ ਆਉਂਦੇ ਨੇ ਜਾਂ ਕਿਹੜੇ ਸਰ ਜੀ ਯਾਦ ਆਉਂਦੇ ਹੁੰਦੇ ਨੇ? ਨਹੀਂ, ਮੇਰੀ ਹੁਣ 75 ਸਾਲ ਦੀ ਉਮਰ ਹੋ ਗਈ, ਉਹ ਮੈਨੂੰ ਮੈਡਮ ਦਾ ਨਾਂ ਨਹੀਂ, ਮੈਂ ਤਾਂ ਖਾਲੀ ਗੁਲਾਬੋ ਹੀ ਯਾਦ ਆਉਂਦੀ ਹੈ। ਹਾਏ, ਮੇਰੀ ਮੈਡਮ ਤਾਂ ਗੁਲਾਬੋ ਹੀ ਪੜ੍ਹਾਉਂਦੀ ਆ। ਠੀਕ ਹੈ, ਫਿਰ ਮੈਂ ਤੁਹਾਨੂੰ ਸਾਰਿਆਂ ਨੂੰ ਪੜ੍ਹਨੇ ਪਾ ਦੂੰ, ਮੈਂ ਬਣ ਜਾ ਤੁਹਾਡੀ ਟੀਚਰ। ਤੁਸੀਂ ਹੁਣ ਮੈਂ ਤੇਰੇ ਕੋਲ ਟਿਊਸ਼ਨ ਲੈਣੀ ਹੈ, ਗੁਲਾਬੋ ਕੋਲ ਟਿਊਸ਼ਨ ਲੈਣੀ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸ਼ਰਾਰਤਾਂ ਜਮ੍ਹਾਂ ਨਹੀਂ ਕਰਨ ਦੇ ਰਹੀ ਹਾਂ, ਕਿਉਂਕਿ ਜਿਹੜੇ 75 ਸਾਲ ਦੇ ਹੋ ਜਾਂਦੇ ਬਹੁਤ ਸ਼ਰਾਰਤੀ ਹੋ ਜਾਂਦੇ ਨੇ। ਅੱਛਾ, ਤੁਹਾਨੂੰ ਕਿੱਦਾਂ ਪਤਾ ਜੀ ਮਹਾਰਾਜ ਜੀ, ਤੁਹਾਨੂੰ ਕਿੱਦਾਂ ਪਤਾ? ਮੈਨੂੰ ਪਤਾ, ਮੇਰਾ ਦਾਦਾ 75 ਦਾ ਹੋਇਆ ਪਿਆ। ਤੇਰਾ ਪੰਜਾਬ ਦਾਦਾ 75 ਦਾ ਹੋਇਆ ਪਿਆ? ਜਿੰਨਾ ਕੋਈ ਲੜਾਈ ਕਰਦੇ ਸੀ। ਹੋਰ ਕੀ, ਤੁਹਾਨੂੰ ਪਤਾ ਨਾ ਮੇਰੇ ਦਾਦੇ ਵਰਗੇ ਤੁਸੀਂ ਆ, ਮੇਰਾ ਦਾਦਾ ਵੀ ਏਡਾ ਸ਼ਰਾਰਤੀ, ਤੁਸੀਂ ਭੋਲੇ ਕਿੱਦਾਂ ਹੋ ਸਕਦੇ? ਮੈਨੂੰ ਪਤਾ ਜਿਹੜੇ ਸਾਥੀ 'ਚ ਇਕੱਠੇ ਬਹਿੰਦੇ ਹੁੰਦੇ ਕਿਹੋ ਕਿਹੋ ਜਿਹੀਆਂ ਗੱਲਾਂ ਕਰਦੇ। ਮੈਂ ਤਾਂ ਬੜਾ ਭੋਲਿਆ, ਮੇਰੇ ਮੈਂ ਤਾਂ ਭੋਲਿਆ ਗੱਲਾਂ ਕਰਦਾ ਹੁੰਦਾ ਵਾ। ਮੈਂ ਤਾਂ ਗੁਲਾਬੋ ਨੂੰ ਰੋਜ਼ ਹੀ ਦੇਖ ਰਿਹਾ ਵਾ ਟੀਵੀ ਤੇ, ਕਦੀ ਕਿਹੜੇ ਕੱਪੜੇ, ਕਦੀ ਕਿਹੜੇ ਕੱਪੜੇ, ਕਦੀ ਕਿਹੜੇ ਕੱਪੜੇ, ਕਦੀ ਕਿਹੜੇ ਕੱਪੜੇ। ਤੁਹਾਨੂੰ ਤਾਂ ਮੈਂ ਜਲਦੀ ਦੇ ਰਹੀ, ਦੇਖੋ ਆਹ ਵਾਲੇ ਸਟੂਡੈਂਟ ਨੂੰ ਤਾਂ ਮੈਂ ਪਹਿਲਾਂ ਹੀ ਐਡਮਿਸ਼ਨ ਦੇ ਦੋ। ਚੰਗਾ ਜੀ, ਮੈਂ ਨਾ ਅਗਲਾ ਸਟੂਡੈਂਟ ਆ ਗਿਆ ਸਕੂਲ 'ਚ, ਐਡਮਿਸ਼ਨਾਂ ਬਹੁਤ ਸਾਰੀਆਂ ਹੋਣੀਆਂ। ਮੈਂ ਉਹਨੂੰ ਐਡਮਿਟ, ਉਹਦੀ ਐਡਮਿਸ਼ਨ ਲੈ ਲਓ। ਠੀਕ ਹੈ ਜੀ, ਚੰਗਾ, ਸਤਿ ਸ਼੍ਰੀ ਅਕਾਲ। ਅਗਲਾ ਫੋਨ। ਹੈਲੋ, ਆਪਣਾ ਨਵਾਂ ਨਵਾਂ ਸਕੂਲ ਖੋਲਿਆ, ਮੈਂ ਤਾਂ ਬਹੁਤ ਔਖੀ ਹੋਈ ਪਈ ਆ। ਸਾਡੇ ਪਿੰਡ ਦੇ ਬੱਚੇ ਕਹਿੰਦੇ ਅਸੀਂ ਪੜ੍ਹਨਾ ਹੀ ਹੈ ਨੀ ਗੁਲਾਬੋ ਭੈਣ ਜੀ ਕੋਲੋਂ, ਕਾਹਤੇ ਨੀ ਪੜ੍ਹਨਾ? ਨਹੀਂ ਨਹੀਂ, ਮੈਂ ਤਾਂ ਪੜ੍ਹਨਾ ਹੈ ਗੁਲਾਬੋ, ਮੈਨੂੰ ਤਾਂ ਇੰਗਲਿਸ਼ ਸਿਖਾ ਦੇ, ਮੈਂ ਕੀ ਕਰੂੰਗੀ ਜਦ ਮੈਨੂੰ ਇੰਗਲਿਸ਼ ਨਹੀਂ ਆਉਂਦੀ, ਤੇ ਫਿਰ ਮੈਂ ਕੱਚ ਕੀ ਕਰਾਂ? ਫਿਰ ਮੈਂ ਇਹ ਇੱਕ ਪੰਜਾਬੀ ਦੀ ਲਹਿਰ ਬੋਲੋ, ਮੈਂ ਤੁਹਾਨੂੰ ਉਹਦੀ ਇੰਗਲਿਸ਼ ਸਿਖਾ ਦੂੰਗੀ। ਓਕੇ ਗੁਲਾਬੋ, ਸਾਡੇ ਦਾਦਾ ਜੀ ਤਾਂ ਦਾਦੀ ਜੀ ਦਾ ਕੀ ਹਾਲ ਚਾਲ ਆ? ਗੁਲਾਬੋ ਹਾਓ ਦਾਦਾ ਹਾਓ ਦਾਦੀ, ਹਾਏ ਬੱਲੇ ਬੱਲੇ ਸਿੱਖ ਕੇ ਜੀ, ਬੱਲੇ ਬੱਲੇ। ਆਹੋ ਆਹੋ, ਗੁਲਾਬ ਗੁਲਾਬੋ ਹੁਣ ਤਾਂ ਬਸ ਇੰਗਲਿਸ਼ ਆ ਗਈ ਹੈ ਨਾ? ਹਾਂਜੀ ਹਾਂਜੀ, ਟੂ ਮੱਚ ਲੱਗਦੀ। ਯੈਸ, ਵੈਰੀ ਮੱਚ, ਥੈਂਕ ਯੂ। ਬਹੁਤ ਲੱਗਦੀ ਹੈ। ਥੈਂਕ ਯੂ ਥੈਂਕ ਯੂ, ਬਹੁਤ ਸੋਹਣੀ ਲੱਗਦੀ ਅੱਜ ਹੈ। ਥੈਂਕ ਯੂ। ਕੋਈ ਨਹੀਂ, ਫਿਰ ਹੁਣ ਹਰੇਕ ਵੀਕਐਂਡ ਤੇ ਖੋਲਿਆ ਸਾਨੂੰ ਸਕੂਲ ਕਾ, ਬਸ ਅੱਜ ਹੀ ਖੋਲਣਾ? ਨਾ ਨਾ, ਮੈਂ ਨਾ ਸਕੂਲ ਦੇਖਣਾ। ਦੇਖੋ ਜੀ, ਜੇ ਚੱਲ ਗਿਆ, ਕਿਉਂਕਿ ਪ੍ਰਾਈਵੇਟ ਸਕੂਲ ਹੈ ਤੁਹਾਨੂੰ ਪਤਾ ਹੀ ਹੈ, ਜੇ ਚੱਲ ਗਿਆ ਤਾਂ ਬਹੁਤ ਚੱਲ ਗਿਆ, ਨਹੀਂ ਜੇ ਡੁੱਬਿਆ ਤਾਂ ਜਮਾਂ ਹੀ ਡੁੱਬ ਜਾਣਾ। ਤੇ ਨਾ ਹੁਣ ਮੇਰੀ ਗੱਲ ਸੁਣੋ, ਆਪਣਾ ਏ ਬੀ ਸੀ ਡੀ ਐਫ ਜੀ ਹੋ ਗਈ, ਤੇ ਜੀ ਤੋਂ ਬਾਅਦ ਫਿਰ ਕਿਹੜਾ ਆਪਣਾ ਐਚ ਤੋਂ ਕਿਹੜੀ ਰਿਸ਼ਤੇਦਾਰੀ ਪੈਂਦੀ ਹੈ? ਹੈਗੀ ਆ ਕੋਈ? ਮੈਨੂੰ ਪੜ੍ਹਨਾ ਨੀ ਆਉਣਾ, ਮੈਂ ਦੱਸਾਂਗੀ। ਐਚ ਤੋਂ ਹੈ ਨੀ ਕੋਈ, ਐਚ ਤੋਂ ਹੈ ਨੀ ਕੋਈ,
ਹੈ ਨਾ ਓਕੇ ਓਕੇ ਗਲਾਬੋ ਟੀਚਰ ਓਕੇ ਓਕੇ ਤੇ ਨਾਲੇ ਚੰਗਾ ਚੰਗਾ ਠੀਕ ਹੈ ਬਾਏ ਬਾਏ ਹੈ ਚੰਗੀ ਤਰ੍ਹਾਂ ਨਾਲ ਪੜ੍ਹਾਈ ਕਰਨੀ ਤੇ ਨਾਲੇ ਬੱਚਿਆਂ ਨੂੰ ਵੀ ਕਹਿਣਾ ਹਾਂਜੀ ਅਗਲਾ ਫੋਨ ਆ ਗਿਆ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਗਲਾਬੋ ਭੈਣ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ ਕਿੱਥੋਂ ਬੋਲਦੇ ਐਡਮਿਸ਼ਨ ਲੈਣੀ ਨਹੀਂ ਐਡਮਿਸ਼ਨ ਜੀ ਨਹੀਂ ਲੈਣੀ ਹੈਗੀ ਵੈਸੇ ਵੀ ਗੱਲ ਕਹਿਣੀ ਸੀ ਟੀਚਰ ਦੀ ਯਾਦ ਆਈ ਤੁਹਾਡਾ ਸ਼ੋਅ ਦੇਖ ਕੇ ਕਿਹੜੀ ਮੈਡਮ ਜੀ ਦੀ ਮੈਡਮ ਜੀ ਆਪਣੇ ਜਿੱਥੇ ਪੜ੍ਹੇ ਆ ਕਿਹੜਾ ਸਕੂਲ ਚ ਤੁਸੀਂ ਕਿਹੜੀ ਜਗ੍ਹਾ ਟਾਂਡੇ ਸ਼ਹਿਰ ਚ ਅੱਛਾ ਟਾਂਡੇ ਤਾਂ ਮੈਂ ਵੀ ਗਈ ਸੀ ਅੱਛਾ ਠੀਕ ਹੈ ਵੈਰੀ ਗੁੱਡ ਉੱਥੇ ਮੇਰੀ ਆਂਟੀ ਬਣੀ ਹੋਈ ਹੈ ਬਹੁਤ ਪਿਆਰ ਕਰਦੀ ਹੈ ਮੈਨੂੰ ਸਾਗ ਖਾਣ ਵਾਸਤੇ ਬੁਲਾਉਂਦੀ ਹੁੰਦੀ ਹੈ ਸ਼ਾਇਦ ਉਹ ਹੀ ਮੇਰੀ ਮੈਡਮ ਹੋਵੇ ਓਹੋ ਤਾਂ ਵਿਚਾਰੀ ਆਂਟੀ ਮੇਰੇ ਵਰਗੀ ਦੇਸੜ ਹੈ ਉਹਨੇ ਕੀਤੀ ਹਾਂਜੀ ਹੋਰ ਜੀ ਠੀਕ ਠਾਕ ਮੈਂ ਬਿਲਕੁਲ ਠੀਕ ਹਾਂ ਕਿਹੜੇ ਮੈਡਮ ਜੀ ਦੀ ਯਾਦ ਆਈ ਵੈਸੇ ਅੱਜ ਤੁਹਾਨੂੰ ਯਾਦ ਤਾਂ ਇਹ ਆਈ ਕਿ ਮੈਡਮ ਕਹਿੰਦੀ ਸੀ ਜੋ ਆਪਣੇ ਪੜ੍ਹ ਲਓ ਅਸੀਂ ਪੜ੍ਹਦੇ ਨਹੀਂ ਸੀ ਉਹ ਕਹਿੰਦੀ ਬਾਹਰ ਜਾ ਕੇ ਤੁਸੀਂ ਝਾੜੂ ਹੀ ਮਾਰਨੇ ਆ ਇੱਥੇ ਆਣ ਕੇ ਉਹੀ ਕੰਮ ਕਰਦੇ ਆ ਉਹੀ ਗੱਲ ਆ ਨਾ ਜੇ ਕਿਤੇ ਮੈਂ ਵੀ ਆਪਣੀ ਮੈਡਮ ਦੇ ਕਹੇ ਦੇ ਉੱਤੇ ਪੜ੍ਹ ਲਈ ਹੁੰਦੀ ਤਾਂ ਮੈਨੂੰ ਵੀ ਆਹ ਕੰਮ ਨਾ ਕਰਨੇ ਪੈਂਦੇ ਕਿਧਰੇ ਮੈਂ ਵੀ ਵੱਡੀ ਜੇ ਟੀਚਰ ਲੱਗੀ ਹੁੰਦੀ ਸਰਕਾਰੀ ਸਕੂਲ ਕਾਲ ਦੇ ਵਿੱਚ ਹੁਣ ਤਾਂ ਪ੍ਰਾਈਵੇਟ ਸਕੂਲ ਖੋਲਿਆ ਮੈਂ ਪਤਾ ਨਹੀਂ ਚੱਲਣਾ ਕਿ ਨਹੀਂ ਐਡਮਿਸ਼ਨ ਹੋ ਜੂ ਇਹੀ ਮੈਸੇਜ ਹੈ ਸਭ ਨੂੰ ਕਿ ਪੜ੍ਹ ਲਓ ਬਸ ਨਹੀਂ ਤੇ ਫਿਰ ਝਾੜੂ ਹੀ ਮਾਰਨੇ ਪੈਣੇ ਆ ਬਾਅਦ ਚੋਂ ਆਹੋ ਗੱਲ ਤੇ ਤੁਹਾਡੀ ਸੋ ਅੰਨੇ ਸੱਚ ਹੈ ਬਾਕੀ ਨਾ ਦੇਖੋ ਉਦੋਂ ਤੇ ਪੰਜਾਬੀ ਤਾਂ ਸਾਰਿਆਂ ਨੂੰ ਹੁਣ ਆਉਂਦੀ ਹੈ ਪੰਜਾਬੀਆਂ ਨੂੰ ਸਾਰੇ ਬੋਲਦੇ ਆ ਇਸ ਕਰਕੇ ਮੈਂ ਆਪਣੀ ਇੰਗਲਿਸ਼ ਦੀ ਭੈਣ ਜੀ ਬਣੀ ਕਿਉਂਕਿ ਸਾਡੇ ਸਕੂਲ ਦੇ ਆਪਣਾ ਪਿੰਡ ਦੇ ਵਿੱਚ ਕੋਈ ਹੈ ਨਹੀਂ ਅੰਗਰੇਜ਼ੀ ਦੀ ਭੈਣ ਜੀ ਉਦੋਂ ਮੈਂ ਲੱਗਦੀ ਪਈ ਅੰਗਰੇਜ਼ੀ ਵਾਲੀ ਭੈਣ ਜੀ ਇੱਦਾਂ ਹੀ ਹੁੰਦੀ ਆ ਨਾ ਲੱਗਦੇ ਤੇ ਹੈ ਨਹੀਂ ਜਿੱਦਾਂ ਤੁਸੀਂ ਕੋਈ ਵੀ ਮੇਰੇ ਵਰਗੇ ਲੱਗਦੇ ਹੋ ਵਿੱਚ ਇੱਕ ਅੱਧਾ ਅੱਖਰ ਮਿਸ ਕਰ ਜਾਂਦੇ ਹੋ ਕਾਤੇ ਏ ਫੋਰ ਐਪਲ ਨਹੀਂ ਹੁੰਦਾ ਏ ਫੋਰ ਆਂਟੀ ਬੀ ਫੋਰ ਬੰਟੀ ਸੀ ਫੋਰ ਚਾਚਾ ਦੀ ਫੋਰ ਦਾਦਾ ਈ ਫੋਰ ਕੋਈ ਹੈ ਨਹੀਂ ABCDEFG ਲੈ ਦੱਸ ਠੀਕ ਤਾਂ ਬੋਲੀ ਆ ਮੈਂ ਇੰਨੀ ਤਾਂ ਮੈਨੂੰ ਯਾਦ ਹੈ ਮੈਂ ਤਾਂ ਛੋਟੀ ABCD ਵੀ ਆਉਂਦੀ ਵੱਡੀ ABCD ਵੀ ਆਉਂਦੀ ਆ ਕੋਈ ਨਹੀਂ ਲੱਗ ਜਾਂਦੀ ਨਹੀਂ ਕਿ ਇੱਕ ਅੱਧੀ ਹੋ ਜਾਂਦੀ ਵਿੱਚ ਚਲੋ ਕੋਈ ਗੱਲ ਨਹੀਂ ਤੇ ਆਪਣੀ ਮੈਡਮ ਚੰਗਾ ਜੀ ਆਪਣਾ ਆਹੋ ਮੈਂ ਹੁਣ ਸਕੂਲ 'ਚ ਜਰਾ ਦੇਖਾਂ ਕੋਈ ਐਡਮਿਸ਼ਨ ਅਗਲੇ ਲੈਣ ਲਈ ਕੌਣ ਆਇਆ ਹੈਲੋ ਸਤਿ ਸ਼੍ਰੀ ਅਕਾਲ ਟੀਚਰ ਜੀ ਆਹੋ ਸਤਿ ਸ਼੍ਰੀ ਅਕਾਲ ਆਲੂ ਵਾਲੀਆ ਸਾਹਿਬ ਤੁਸੀਂ ਤਾਂ ਮੇਰੀ ਜ਼ਿੰਦਗੀ ਓਏ ਪਲਟ ਕੇ ਰੱਖਤੀ ਕਾਲੋ ਮੈਡਮ ਨੇ ਤੁਹਾਡੇ ਕਰਕੇ ਨਹੀਂ ਮੈਨੂੰ 뮤직 ਸਿਖਾਇਆ ਮੈਨੂੰ ਸਕੂਲ ਖੋਲਣਾ ਬੇ ਇਓ ਅੱਛੀ ਗੱਲ ਕੀਤੀ ਤੁਹਾਡੇ ਸਕੂਲੇ ਤੇ ਜ਼ਰੂਰ ਆਣਾ ਕਿਉਂਕਿ ਮੈਂ ਕਦੀ ਕਿਸੇ ਸਬਜੈਕਟ 'ਚ ਫੇਲ ਹੋ ਹੀ ਨਹੀਂ ਸਕਦਾ ਤੁਸੀਂ ਐਫ ਤਾਂ ਲਿਖਿਆ ਹੀ ਨਹੀਂ ਅੱਛਾ ਆ ਨਹੀਂ ਆਉਂਦਾ ਮੈਨੂੰ ਜੀ ਮੈਂ ਆਪਣੇ ਸਕੂਲ ਦੀ ਇੱਦਾਂ ਹੀ ਪੜ੍ਹੀ ਜੀ ਸਾਡੇ ਸਕੂਲੇ ਇੱਦਾਂ ਹੀ ਪੜ੍ਹਾਉਂਦੇ ਸੀ ਇਹ ਪਰ ਹੁਣ ਸਾਡਾ ਸਕੂਲ ਸਰਕਾਰੀ ਸੀ ਜੀ ਮੈਡਮ ਕਾਫੀ ਕੁਛ ਖਾ ਜਾਂਦੀਆਂ ਸੀਗੀਆਂ ਜੀ ਇਸ ਤੋਂ ਬਾਅਦ ਤਾਂ ਆਪਣਾ GH ਤੋਂ ਬਾਅਦ ਕਿਉਂ ਲਾ ਦਿੰਦੇ ਆਪਾਂ ਹਾਂ ਨਹੀਂ ਠੀਕ ਹੈ ਮੈਂ ਤੁਸੀਂ ਐਫ ਜਿਹੜਾ ਮਿਸ ਕੀਤਾ ਨਾ ਚੰਗਾ ਮੈਂ ਉੱਥੇ ਫੇਲ ਹੀ ਨਹੀਂ ਹੋਣਾ ਇਸ ਕਰਕੇ ਮੈਂ ਤੁਹਾਡੇ ਹੀ ਸਕੂਲੇ ਆਉਣਾ ਐਫ ਤੋਂ ਜੀ ਫੁੱਫੜ ਹੁੰਦੇ ਮੈਨੂੰ ਚੰਗਾ ਨਹੀਂ ਲੱਗਦਾ ਜੀ ਸਾਡਾ ਫੁੱਫੜ ਜੀ ਬਹੁਤ ਦਾਰੂ ਪੀਂਦਾ ਜੀ ਮੈਂ ਤਾਂ ਕਰਕੇ ਨਹੀਂ ਲਿਖਦੀ ਜੀ ਫੁੱਫੜ ਦਾਰੂ ਵਾਲਾ ਤਾਂ ਮੈਨੂੰ ਵੀ ਬਹੁਤ ਗੰਦਾ ਲੱਗਦਾ ਤੁਹਾਨੂੰ ਗੰਦਾ ਲੱਗਦਾ ਨਾ ਇੱਕ ਮੈਂ ਤਾਂ ਦਾਦਾ ਵੀ ਮਿਸ ਕਰਨਾ ਸੀ ਜੀ ਵਿੱਚੋਂ ਪਰ ਮੈਨੂੰ ਇਹ ਸੀ ਜੀ ਉਹਨੇ ਆ ਕੇ ਇੱਥੇ ਪਾੜਿਆ ਤਾਂ ਭਸੂੜੀ ਪਾ ਦੂ ਫਿਰ ਵਿਚਾਰੀ ਦਾਦੀ ਨੂੰ ਕੁੱਟ ਦੂ ਤੁਹਾਡੇ ਕੋਲ ਸਾਡੇ ਹੱਥ ਚ ਬੁਣਨਾ ਨਹੀਂ ਹੈਗਾ ਤੁਸੀਂ ਟੀਚਰ ਪੂਰੇ ਨਹੀਂ ਹਲੇ ਬਣੇ ਨਹੀਂ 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 ਮੈਂ ਦੇਖੋ ਟੀਚਰ ਪੂਰੀ ਬਣ ਚੁੱਕੀ ਐ ਨਾ ਕਹੋ ਮੈਂ ਆਪਣੀਆਂ ਸਲਾਈਆਂ ਨਾਲ ਲੈ ਕੇ ਆਈ ਆ ਅੱਛਾ ਆਹੋ ਵਿਲੇ ਟਾਈਮ ਕਿਉਂਕਿ ਮੈਂ ਦੇਖੋ ਸਰਕਾਰੀ ਸਕੂਲ 'ਚ ਪੜ੍ਹੀ ਹੋਈ ਹਾਂ ਆਪਣੀਆਂ ਮੈਡਮਾਂ ਨੂੰ ਮੈਂ ਦੇਖਿਆ ਹੋਇਆ ਵੀ ਮੈਡਮਾਂ ਬੁਣਤੀ ਕਰਦੀਆਂ ਹੁੰਦੀਆਂ ਸੀਗੀਆਂ ਤੇ ਮੈਂ ਵੀ ਬੁਣਤੀ ਕਰਨੀ ਆ ਬਸ ਫੁੱਫੜ ਨਾਲ ਸਾਡੀ ਬਣਦੀ ਨੀ ਹੁਣ ਜਿਹੜਾ ਫੁੱਫੜ ਦਾ ਆਪਾਂ ਲਿਖ ਦਿੰਦੇ ਆ ਫੱਫਾ ਤੋਂ ਫੁੱਫੜ ਈਦੇ ਨਾਲ ਸਾਡੀ ਬਣਦੀ ਹੈ ਨੀ ਬਿਲਕੁਲ ਠੀਕ ਹੈ ਈਦੇ ਨਾਲ ਆਹੋ ਤੇ ਅਗਲਾ ਜਿਹੜਾ ਫੋਨ ਆ ਗਿਆ ਮੈਨੂੰ ਆਲੂ ਵਾਲੀਆ ਸਾਹਿਬ ਦੇਖ ਦਿਓ ਹੁਣ ਕਿਹੜੇ ਨੇ ਮੇਰੇ ਤੋਂ ਐਡਮਿਸ਼ਨ ਕਰਾਉਣੀ ਆ ਠੀਕ ਹੈ ਜੀ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਗਲਾਬੋ ਜੀ ਦਵਿੰਦਰ ਭੈਣ ਜੀ ਜੀ ਹਾਂ ਜੀ ਤੁਹਾਨੂੰ ਗੱਲ ਕੀ ਆ ਕੀ ਹਾਲ ਹੈ ਤੁਹਾਨੂੰ ਗੱਲ ਕੀ ਆ ਮੈਨੂੰ ਕੋਈ ਗੱਲ ਨਹੀਂ ਹੈਗੀ ਮੈਂ ਤੈਨੂੰ ਪੜ੍ਹਨੇ ਪਾ ਦੂੰ ਮੈਂ ਹੁਣ ਪੜ੍ਹਨਾ ਤਾਂ ਹੈਗਾ ਹੀ ਮੈਨੂੰ ਅੱਗੇ ਪੜ੍ਹਾਈ ਦੀ ਲੋੜ ਹੈਗੀ ਹੈ ਬਹੁਤ ਜ਼ਿਆਦਾ ਲੋੜ ਹੈਗੀ ਪੜ੍ਹਾਈ ਦੀ ਪੜ੍ਹ ਲਿਖ ਕੇ ਤੁਸੀਂ ਬਣਨਾ ਮੈਡਮ ਮੇਰੇ ਵਰਗੀ ਹੈ ਨਾ ਹਾਂਜੀ ਹਾਂਜੀ ਤੁਸੀਂ ਇੰਨੇ ਹੁਸ਼ਿਆਰ ਹੈਗੇ ਆ ਆਪਾਂ ਤੁਹਾਡੇ ਵਾਂਗ ਹੁਸ਼ਿਆਰ ਬਣਾਂਗੇ ਨਾ ਬਹੁਤ ਜੀ ਬਹੁਤ ਬਸ ਕਦੇ ਮਾਣ ਹੀ ਨਹੀਂ ਕੀਤਾ ਇਹ ਦਾਦੇ ਚੁੱਪ ਕਰ ਦਵਿੰਦਰ ਭੈਣ ਜੀ ਦਾ ਫੋਨ ਹੈ ਤੁਹਾਡੀ ਆਵਾਜ਼ ਸੁਣਦੇ ਸਾਰੇ ਦਾਦਾ ਛਾਲਾ ਮਾਰਨ ਲੱਗ ਜਾਂਦਾ
ਨਹੀਂ ਸਕੂਲ ਖੋਲਿਆ ਤਮੀਜ਼ ਨਾਲ ਗੱਲ ਕਰੀ ਜੇ ਛੇੜਨੀ ਮੈਡਮ ਜੀ ਤਾਂ ਵੀ ਜੱਜ ਨਾਲ ਛੇੜੀ ਤਮੀਜ਼ ਨਾਲ ਅੰਗਰੇਜ਼ੀ ਚ ਅੱਛਾ ਤੇ ਮੇਰੀ ਗੱਲ ਸੁਣੋ ਦਵਿੰਦਰ ਜੀ ਤੁਹਾਨੂੰ ਆਪਣੀ ਕਿਹੜੀ ਭੈਣ ਜੀ ਦੀ ਯਾਦ ਆਈ ਹੈ ਸਕੂਲ ਖੁੱਲਿਆ ਦੇਖ ਕੇ ਮੈਨੂੰ ਇੱਕ ਨਾ ਮੇਰੀ ਸਕੂਲ ਦੀ ਮੈਥ ਦੀ ਟੀਚਰ ਸੀਗੀ ਉਹ ਮੈਨੂੰ ਬੜੀ ਚੰਗੀ ਲੱਗਦੀ ਹੁੰਦੀ ਸੀ ਬਹੁਤ ਚੰਗੀ ਤੇ ਉਹ ਮੈਨੂੰ ਬੜੀ ਯਾਦ ਆਉਂਦੀ ਤੁਹਾਨੂੰ ਦੇਖ ਕੇ ਮੈਨੂੰ ਉਹਦੀ ਬੜੀ ਯਾਦ ਆਉਂਦੀ ਹੈ ਉਹਦਾ ਨਾਮ ਮਨਜੀਤ ਸੀ ਆ ਅੱਛਾ ਲੋ ਯਾਦ ਸੀਗੀ ਉਹ ਹਾਂਜੀ ਆ ਲੋ 1 ਜਮਾ 1 ਕਿੰਨੇ ਹੋ ਗਏ 11 ਇੱਕ ਜਮਾ ਇੱਕ 11 ਇੱਕ ਜਮਾ ਇੱਕ 2 ਵੀ ਹੁੰਦੇ ਆ 2 ਵੀ ਹੁੰਦੇ ਆ ਮੇਰੀ ਮੈਥ ਦਾ ਵਾਲੀ ਜਿਆਦੀ ਵੀਕ ਹੋਈ ਜਾਂਦੀ ਆ ਪਤਾ ਨਹੀਂ ਕੀ ਹੋ ਗਿਆ ਮੈਂ ਕਿਹੜੀ ਮੈਥ ਦੀ ਟੀਚਰ ਆ ਪਤਾ ਗਲਬ ਜੀ ਕੀ ਹੁੰਦਾ ਜੇ ਆਪਾਂ ਇੱਕ ਤਾਂ ਇੱਕ ਇੱਕ ਜਮਾ ਇੱਕ ਕਰੀਏ ਤਾਂ 2 ਹੁੰਦੇ ਆ ਜੇ ਆਪਾਂ ਕੋਈ ਕੰਮ ਕਰਨਾ ਹੋਵੇ ਫਿਰ ਆਪਾਂ ਕਹਿੰਦੇ ਇੱਕ ਤਾਂ ਇੱਕ 11 2 ਜਣੇ ਹੋ ਗਏ ਤਾਂ 2 ਜਣੇ ਜਲਦੀ ਕੰਮ ਕਰ ਲਾਂਗੇ ਔਰ ਛੇਤੀ ਨਿਬੜ ਜਾਊਗਾ ਆਹੋ ਕੰਮ ਤਾਂ ਛੇਤੀ ਨਿਬੜ ਜਾਊਗਾ ਲੇਕਿਨ ਬੜੇ ਕੰਮ ਦੀਆਂ ਗੱਲਾਂ ਦੱਸਦੀਆਂ ਸੀਗੀਆਂ ਮੈਡਮਾਂ ਹੈਨਾ ਪਰ ਅੱਜ ਕੱਲ ਤਾਂ ਨਾ ਲੋਕੀ ਮੈਡਮਾਂ ਦੀ ਇੱਜ਼ਤ ਹੀ ਨਹੀਂ ਕਰਦੇ ਹੈਗੇ ਉਹਨਾਂ ਨੂੰ ਉਦਾਂ ਦਾ ਸਤਿਕਾਰ ਹੀ ਨਹੀਂ ਦਿੰਦੇ ਹੈ ਕਿ ਨਹੀਂ ਹਾਂ ਉਹ ਤਾਂ ਹੈਗਾ ਆ ਤੇ ਵੈਸੇ ਸਾਡੇ ਇੱਥੇ ਵੀ ਨਾ ਜਿੱਦਾਂ ਆਪਣੇ ਇੰਡੀਆ ਤਾਂ ਜਿੱਦਾਂ ਕੁੱਟਦੇ ਹੁੰਦੇ ਸੀ ਸਾਡੇ ਇੱਥੇ ਜਰਾ ਨਹੀਂ ਹੱਥ ਲਾਉਂਦੇ ਬੱਚਿਆਂ ਨੂੰ ਅੱਛਾ ਫਿਰ ਤਾਂ ਪੜਨ ਦਾ ਸਕੂਲਾਂ ਦੇ ਵਿੱਚ ਫਿਰ ਤਾਂ ਪੜਨ ਦਾ ਕਾਹਦਾ ਸਵਾਦ ਆਉਂਦਾ ਹੋਣਾ ਜੀ ਸਾਡੇ ਪੰਜਾਬੀ ਬੱਚੇ ਤਾਂ ਨਹੀਂ ਪੜ ਸਕਦੇ ਹੋਣੇ ਜੀ ਔਖਾ ਹੀ ਹੋਣਾ ਜੀ ਫਿਰ ਤਾਂ ਜੀ ਫਿਰ ਤਾਂ ਮੈਨੂੰ ਆਉਣੀ ਨਹੀਂ ਪੜਦੇ ਤਾਂ ਹੈਗੇ ਆ ਪਰ ਉਹ ਆਪਣੇ ਜਿੱਦਾਂ ਅਸੀਂ ਹੁਣ ਆਪਣੇ ਮੈਨਰਸ ਦਿਖਾਈ ਦਸੀਦੇ ਨਾ ਬੱਚਿਆਂ ਨੂੰ ਅੱਛਾ ਤੁਸੀਂ ਇਦਾਂ ਮੈਨਰਸ ਕਰਨੇ ਆ ਉਹ ਬੱਚੇ ਸਿੱਖਦੇ ਆ ਤਾਂ ਕਦੀ ਤਕਲੀਫ ਉਹਨਾਂ ਨੂੰ ਕਦੀ ਸਕੂਲ ਜਾ ਕੇ ਕੋਈ ਪ੍ਰੋਬਲਮ ਨਹੀਂ ਹੁੰਦੀ ਸਾਡੇ ਇੱਥੇ ਤਾਂ ਬਹੁਤ ਔਖਾ ਜੀ ਜੇ ਨਾ ਨਿਆਣੇ ਨੂੰ ਕਹਿ ਦੋ ਤੋ ਕੀ ਆਉਂਦਾ ਕਰਕੇ ਤੇਰੀ ਏਦਾਂ ਕਹਿੰਦੇ ਆ ਜੀ ਸਾਡੇ ਬਹੁਤ ਔਖਾ ਜੀ ਮੈਂ ਤਾਂ ਹੀ ਕਰਕੇ ਪੰਜਾਬੀ ਦੀ ਟੀਚਰ ਨਹੀਂ ਲੱਗੀ ਜੀ ਮੈਂ ਅੰਗਰੇਜ਼ੀ ਪੜ੍ਹਾਉਣੀ ਇਹਨਾਂ ਦਾ ਕਿਆ ਪਤਾ ਇਹਦੇ ਵਿੱਚੋਂ ਵੀ ਕਿਆ ਚੁੱਕ ਕੇ ਤੇ ਕਿਆ ਕਹਿ ਦੇਣਗੇ ਕੁਛ ਨਾ ਕੁਛ ਹਾਂਜੀ ਉਹ ਫਿਰ ਡਬਲ ਮੀਨਿੰਗ ਕੱਢ ਦਿੰਦੇ ਆ ਨਾ ਜਿੱਦਾਂ ਬਹੁਤ ਜੀ ਬਹੁਤ ਔਖਾ ਅੱਛਾ ਜੀ ਦਵਿੰਦਰ ਜੀ ਮੈਨੇ ਜਿਹੜਾ ਅਗਲੀ ਐਡਮਿਸ਼ਨ ਵਾਲੇ ਬੱਚੇ ਆਇਆ ਕੋਈ ਮੈਂ ਜਿਹੜਾ ਗੱਲ ਕਰ ਲਾਂ ਚਲੋ ਠੀਕ ਹੈ ਓਕੇ ਸਰ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ ਕਿੱਥੋਂ ਬੋਲਦੇ ਸਤਿ ਸ਼੍ਰੀ ਅਕਾਲ ਮੈਂ ਬਾਬੂ ਸਿੰਘ ਬੋਲਦਾ ਨਿਊ ਯਾਰਕ ਤੋਂ ਜੀ ਬਾਬੂ ਸਿੰਘ ਜੀ ਮੇਰੀ ਇੱਕ ਗੱਲ ਸੁਣੋ ਤੁਸੀਂ ਪੰਜਾਬ ਮੈਡਮ ਜੀ ਜੰਨਾਰ ਹਾਂਜੀ ਟੀਵੀ ਦੀ ਬਾਜ਼ਰ ਬੰਦ ਕਰ ਦਿਓ ਫਿਰ ਗੱਲ ਕਰੋ ਠੀਕ ਹੈ ਜੀ ਹਾਂਜੀ ਕੀ ਕਹਿੰਦੇ ਮੈਡਮ ਜੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਇੰਨੀ ਗਰਮ ਨਾ ਹੋਇਆ ਕਰੋ ਅੱਛਾ ਉਹ ਇੰਨੀ ਗਰਮ ਨਾ ਹੋਇਆ ਕਰੋ ਮੈਂ ਤੁਹਾਨੂੰ ਇੱਕ ਘਰੋਂ ਲੱਸੀ ਲਿਆ ਦਾਂ ਤੇ ਤੂੰ ਮੈਨੂੰ ਤੇ ਰਾਤੀ ਪਾਸ ਕਰ ਦਿਓ ਓਹੋ ਮੈਨੂੰ ਤੇ ਇੰਗਲਿਸ਼ ਆਉਂਦੀ ਨਹੀਂ ਇੱਕ ਮਿੰਟ ਦੇਸੀ ਘੇ ਹੈ ਹਾਂਜੀ ਦੇਸੀ ਘੇ ਵੀ ਹੈਗਾ ਹੈ ਨਹੀਂ ਨਾ ਲੱਸੀ ਨਾਲ ਤੇ ਅੱਧਾ ਨੰਬਰ ਨਹੀਂ ਵਧਾਉਂਦੀ ਮੈਂ ਨਹੀਂ ਮੈਂ ਕਹਿੰਦਾ ਤੁਸੀਂ ਗਰਮ ਰਹਿੰਦੇ ਹੋ ਤਾਂ ਮੈਂ ਤੁਹਾਨੂੰ ਕਿਹਾ ਵੀ ਲੱਸੀ ਲਿਆ ਦੇਣਾ ਘਰ ਨੂੰ ਮੇਰੀ ਗੱਲ ਸੁਣੋ ਮੈਡਮ ਅੱਜ ਗੁੱਸਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਹੀ ਤੁਹਾਡੇ ਵਰਗੇ ਨਿਆਣੇ ਵਿਗੜ ਜਾਂਦੇ ਐ ਨੀ ਛੇਤੀ ਆਹੀ ਤਾਂ ਸ਼ੁਰੂ ਦੇ ਵਿਗੜੇ ਆ ਜੀ ਆ ਹਾਂ ਕੋਈ ਗੱਲ ਨਹੀਂ ਆਓ ਮੇਰੇ ਸਕੂਲ ਚ ਇਕੱਲੇ ਇਕੱਲੇ ਨੂੰ ਸੁਧਾਰ ਦੂੰ ਠੀਕ ਹੈ ਜੀ ਠੀਕ ਹੈ ਤੇ ਹੁਣ ਨਾ ਮੇਰੀ ਇੱਕ ਗੱਲ ਸੁਣੋ ਤੁਹਾਨੂੰ ਆਪਣੀ ਕੋਈ ਭੈਣ ਜੀ ਯਾਦ ਆਈ ਸਕੂਲੇ ਪੜ੍ਹਾਉਣ ਵਾਲੀ ਮੈਨੂੰ ਤਾਂ ਮਾਸਟਰ ਹੀ ਯਾਦ ਆਉਂਦੇ ਨੇ ਭੈਣ ਜੀ ਤੇ ਕੋਈ ਨਜ਼ਰ ਨਹੀਂ ਆਉਂਦੀ ਜੀ ਮੈਨੂੰ ਲੱਗਦਾ ਤੁਹਾਡੀ ਤਾਂ ਵੈਸੇ ਹੀ ਐਡਮਿਸ਼ਨ ਕਰਦੇ ਆਣੇ ਨਾ ਮਾਸਟਰਾਂ ਵਾਲੇ ਸਕੂਲ 'ਚ ਹੀ ਕਢਾਈ ਹੋਣੀ ਆ ਕਿਉਂਕਿ ਪਤਾ ਸੀ ਮੁੰਡਾ ਸਾਡਾ ਵਿਗੜਿਆ ਹਾਂਜੀ ਤੂੜੀ ਢੋ ਕੇ ਤੇ ਪਾਸ ਹੋ ਜਾਂਦੇ ਸੀ ਜੀ ਓਹੋ ਚਲੋ ਕੋਈ ਗੱਲ ਨਹੀਂ ਆਪਦੇ ਮਾਸਟਰ ਜੀ ਨੂੰ ਜਰਾ ਫੇਸਬੁੱਕ ਦੇ ਉੱਤੇ ਲੱਭ ਲਓ ਕਿਤੇ ਆ ਕੇ ਉਹਨਾਂ ਨੂੰ ਫੋਨ ਫਾਨ ਕਰ ਲਓ ਉਹਨਾਂ ਨੂੰ ਪਤਾ ਲੱਗੇ ਉਹਨਾਂ ਦੇ ਪੜਾਏ ਹੋਏ ਨਿਆਣੇ ਐਡੀ ਦੂਰ ਬੈਠੇ ਕੋਈ ਕੈਨੇਡਾ ਕੋਈ ਅਮਰੀਕੇ ਠੀਕ ਹੈ ਜੀ ਠੀਕ ਹੈ ਚੰਗਾ ਜੀ ਸਤਿ ਸ਼੍ਰੀ ਅਕਾਲ ਅਗਲਾ ਐਡਮਿਸ਼ਨ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਗੁਲਾਬ ਜੀ ਵਾਟ ਇਜ਼ ਯੋਰ ਵਾਟ ਵਾਟ ਇਜ਼ ਯੋਰ ਨੇਮ ਯਾ ਵਾਟ ਵਾਟ ਵਟ ਐਵਰ ਆਈ ਐਮ ਬੱਬੂ ਓ ਫਾਈਨ ਸੋ ਕੈਨ ਡੋਟ ਵਰੀ ਗੈਟ ਵੈਲ ਸੂਨ ਸਟੱਡੀ ਇਜ਼ ਨਾਟ ਗੋਇੰਗ ਟੂ ਮਾਈ ਸਕੂਲ ਵਟ ਐਵਰ ਪਤਾ ਨਹੀਂ ਕਿਹਾ ਸਕੂਲ ਇਜ਼ ਪ੍ਰਾਇਮਰੀ ਯੋਰ ਸਟੱਡੀ ਇਜ਼ ਨਾਟ ਸੋ ਮੋਰ ਗੁੱਡ ਓ ਕਿਆ ਕਹਿ ਜੀ ਅੰਗਰੇਜ਼ੀ ਚ ਇਦਾਂ ਨਹੀਂ ਕਹੀਦਾ ਹੁੰਦਾ ਹਲੇ ਮੈਂ ਆਪਦੀ ਇਹ ਵੀ ਸਿੱਧੀ ਸਿੱਖੀ ਜਾਂਦੀ ਹਾਂ ਤੁਹਾਨੂੰ ਆਪਦੀ ਪਈ ਹੋਈ ਆ ਨਾਲੇ ਮਸਾਂ ਮਸਾਂ ਮੈਂ ਕੱਲ੍ਹ ਸਿੱਖੀ ਉਹ ਆਪਣੀ ਜਿਹੜੀ ਮੈਡਮ ਆਈ ਸੀ ਉੱਤੋਂ ਮੈਂ ਕਿਹਾ ਹੋਰ ਕੁਛ ਨਹੀਂ ਸਿਖਾਉਣਾ ਏ ਬੀ ਸੀ ਡੀ ਤਾਂ ਸਿਖਾਇਆ ਏ ਬੀ ਸੀ ਲੱਗਦੇ ਮੈਂ ਛੋਟੀ ਕਿ ਵੱਡੀ ਮੈਨੂੰ ਦਿਖਦੀ ਨਹੀਂ ਪਈ ਤਾਂ ਨਾ ਕੀ ਇਹ ਛੋਟੀ ਨਾ ਆ ਤਾਂ ਬੜੀ ਹੋਈ ਹੈ ਆ ਦੇਖੋ ਏ ਹੈ ਬੀ ਹੈ ਸੀ ਹੈ ਡੀ ਹੈ ਈ ਹੈ ਜੀ ਹੈ ਐਚ ਹੈ ਫੁੱਫੜ ਨਾਲ ਸਾਡੀ ਬਣਦੀ ਨਹੀਂ ਫੁੱਫੜ ਇੱਥੇ ਹੈ
ਫੁੱਫੜ ਕਿੱਥੋਂ ਵਿੱਚ ਆ ਗਿਆ ਐਚ ਤੋਂ ਬਾਅਦ ਫੁੱਫੜ ਨਾ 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 ਆ ਵਿਚਕਾਰ ਲਾ ਜੀ ਜੀ ਵਗਾ ਕੇ ਪਾਸੇ ਮਾਰਿਆ ਇਹ ਰਿਸ਼ਤੇਦਾਰੀ ਚ ਕਿਸੇ ਵਿਆਹ ਸ਼ਾਦੀ ਚ ਵੀ ਸਾਡਾ ਫੁੱਫੜ ਆ ਜਾ ਨਾ ਖੁੰਝੋ ਚ ਲਾ ਕੇ ਬਿਠਾਈਦਾ ਉਹਦਾ ਵੀ ਬਰਾਤੇ ਬਰੂਤੇ ਕਿਤੇ ਜਾਂਦੇ ਤੇ ਫੁੱਫੜ ਪਹਿਲਾਂ ਹੀ ਵੱਖਰਾ ਹੀ ਹੋ ਜਾਂਦਾ ਹੁੰਦਾ ਫੁੱਫੜ ਤਾਂ ਹੀ ਨੱਚਦਾ ਹੁੰਦਾ ਮੈਨੂੰ ਅੱਗੇ ਨਹੀਂ ਬਿਠਾਇਆ ਮੈਨੂੰ ਪਿੱਛੇ ਔਰ ਕਹਿਣਾ ਹੁੰਦਾ ਮੋਰਲੀ ਸੀਟ ਤੇ ਨਹੀਂ ਮੈਨੂੰ ਜਗ੍ਹਾ ਮਿਲੀ ਉਹ ਰੁੱਤ ਕੇ ਚੱਲ ਜਾਂਦਾ ਹੁੰਦਾ ਆਹੋ ਆਹੋ ਹੁਣ ਤੁਸੀਂ ਨਾ ਵਿਆਹ ਸ਼ਾਦੀਆਂ ਤੱਕ ਨਾ ਪਹੁੰਚੋ ਆਪਣੇ ਸਕੂਲੇ ਪਹੁੰਚੋ ਕਿਹੜੀ ਮੈਡਮ ਦੀ ਯਾਦ ਆਉਂਦੀ ਤੁਹਾਨੂੰ ਸਭ ਤੋਂ ਵੱਧ ਮੈਨੂੰ ਆਪਣੀ ਮੰਮੀ ਦੀ ਵੀ ਯਾਦ ਆਉਂਦੀ ਸਲਾਈਆਂ ਤੁਸੀਂ ਕਿਹਾ ਨਾ ਮੈਂ ਆਪਣੀ ਮੰਮੀ ਦੀ ਏਦਾਂ ਮੈਂ ਦੱਸਣ ਲੱਗੀ ਸੀ ਕਿ ਇੰਨੀਆਂ ਤਾਂ ਨਹੀਂ ਸਲਾਈਆਂ ਬਣਦੇ ਮੇਰੀ ਮੰਮੀ ਨੇ ਕਦੀ ਇੱਕ ਸਵੈਟਰ ਦੇ ਲਾਵੇ ਲਾਣਾ ਨਾ ਉਹ ਇੱਕ ਸਾਲ ਚੱਲਦਾ ਹੀ ਰਹਿੰਦਾ ਹੁੰਦਾ ਸੀ ਸਾਲ ਕੁ ਬਾਅਦ ਪੂਰਾ ਹੁੰਦਾ ਸੀ ਮਸੀ ਜਾ ਕੇ ਮੈਨੂੰ ਤਾਂ ਯਾਦ ਆ ਗਿਆ ਮੈਂ ਆਪਦੀ ਪਤਾ ਕੀ ਆ ਦੇਖੋ ਸਕੂਲ ਤਾਂ ਮੈਂ ਹੁਣ ਖੋਲ ਲਿਆ ਪਰ ਸਕੂਲ ਦੇ ਵਿੱਚ ਹੁਣ ਜਿੱਦਾਂ ਕਦੇ ਕਦੇ ਬੱਚੇ ਜਿਹੜੇ ਆ ਉਹ ਉਹਨਾਂ ਦੇ ਪੇਪਰ ਪੂਪਰ ਜੇ ਚੱਲਦੇ ਹੁੰਦੇ ਉਹ ਵੀ ਏਦਾਂ ਹੀ ਬੋਂਦੇ ਹੁੰਦੇ ਸੀ ਉਹ ਰੱਖ ਲੈਂਦੇ ਸੀ ਲਾਗੇ ਕਿਤੇ ਕਿਸੇ ਨੇ ਦੱਸ ਦੇਣਾ ਡੀਓ ਆ ਗਿਆ ਬੀਓ ਆ ਗਿਆ ਫਿਰ ਲੋਕੋ ਰੱਖ ਲੈਂਦੀਆਂ ਹੁੰਦੀਆਂ ਸੀ ਸਾਡੇ ਨਹੀਂ ਪਿੰਡ 'ਚ ਕਿਸੇ ਨੇ ਆਉਣਾ ਕੋਈ ਮਰਜ਼ੀ ਦੇਖੋ ਨਾ ਨਾ ਉਹ ਆ ਜਾਂਦੇ ਹੁੰਦੇ ਚੈੱਕ ਕਰਨ ਉੱਪਰ ਥੋੜਾ ਡਰ ਕੇ ਬੁਣੀਦਾ ਹੁੰਦਾ ਆਹੋ ਕੋਈ ਗੱਲ ਨਹੀਂ ਸਾਡੇ ਸਕੂਲ ਕਿਸੇ ਬੱਚੇ ਨੂੰ ਡਰਨ ਦੀ ਲੋੜ ਹੈ ਨਹੀਂ ਮੈਨੂੰ ਆਪ ਨੂੰ ਕੁਛ ਨਹੀਂ ਆਉਂਦਾ ਮੈਂ ਨਿਆਣਿਆਂ ਨੂੰ ਇੱਕ ਇੱਕ ਵਾਰ ਕੀ ਹੋਇਆ ਇੱਕ ਟੀਚਰ ਹਿੱਦੇ ਹੀ ਬੈਠੀ ਬੋਲਦੀ ਸੀ ਉੱਥੇ ਮੰਜੇ ਨਹੀਂ ਪਰ ਹੁੰਦੇ ਸੀ ਸਕੂਲਾਂ 'ਚ ਨਾ ਨਾ ਸਾਡੇ ਸਕੂਲ ਗਿਆ ਨਾ ਉਹ ਲਾਗੇ ਹੀ ਬਹਿ ਗਿਆ ਕੁਰਸੀ ਤੇ ਵੀ ਉਹ ਮੇਰੀ ਮੰਮੀ ਦੇ ਸਕੂਲੇ ਹੋਇਆ ਸੀ ਉਹ ਕਹਿੰਦੇ ਕੀ ਕਰਦੇ ਪਏ ਉਹ ਕਹਿੰਦੇ ਤੇ ਮੈਂ ਕੁੰਡੇ ਬਣਦੀ ਪਈ ਖਰੇ ਏਦਾਂ ਹੋਇਆ ਸੀ ਓਹੋ ਉਹ ਮੈਡਮ ਜੀ ਮੇਰੇ ਵਰਗੇ ਹੋਣੀ ਵਿਚਾਰੀ ਪੋਲਾ ਪੰਛੀ ਫਸ ਗਈ ਮੈਡਮ ਜੀ ਅੱਛਾ ਮੇਰੀ ਗੱਲ ਸੁਣੋ ਮੈਨੂੰ ਜਰਾ ਅਗਲਾ ਫੋਨ ਆ ਗਿਆ ਮੈਂ ਜਰਾ ਇਹਨਾਂ ਨਾਲ ਗੱਲ ਕਰ ਲਾ ਹੈਗਾ ਬਬਲੂ ਫੋਨ ਕੇ ਕਿਆ ਕਰਾਂ ਓਹੋ ਮੇਰੀ ਗੱਲ ਸੁਣੋ ਬੱਬੂ ਜੀ ਹੁਣ ਨਾ ਤੁਹਾਨੂੰ ਫੋਨ ਰੱਖਣਾ ਪੈਣਾ ਕਿਉਂਕਿ ਨਾ ਬਈ ਜੀ ਚੰਗਾ ਸਤਿ ਸ਼੍ਰੀ ਅਕਾਲ ਉਹ ਜੀ ਮੇਰੀ ਗੱਲ ਸੁਣੋ ਸਕੂਲੇ ਜੀ ਨੇ ਐਡਮਿਸ਼ਨ ਲੈਣੀ ਹੈ ਅਤੇ ਆਪਦੀ ਟੀਚਰ ਕੋਈ ਬੜੀ ਪਸੰਦ ਹੋਵੇ ਜਾਂ ਕੋਈ ਟੀਚਰ ਬੜਾ ਜ਼ਿਆਦਾ ਕੁੱਟਦੀ ਹੋਵੇ ਯਾਦ ਆਈ ਹੋਵੇ ਨਾ ਤਾਂ 347-252-1232 ਮੇਰਾ ਨੰਬਰ ਹੈ ਮੈਂ ਹੈਗੀ ਹਾਂ ਅੰਗਰੇਜ਼ੀ ਦੀ ਭੈਣ ਜੀ ਹਾਲੇ ਮੈਨੂੰ ਆਪ ਚੱਜ ਨਾਲ ਅੰਗਰੇਜ਼ੀ ਨਹੀਂ ਆਉਂਦੀ ਲੋਕਾਂ ਨੂੰ ਕੀ ਸਿਖਾਉਣਾ ਲੋਕਾਂ ਦਾ ਫਿਊਚਰ ਖਰਾਬ ਕਰੂੰਗੀ ਖੈਰ ਕੋਈ ਗੱਲ ਨਹੀਂ ਤੁਸੀਂ ਮੈਨੂੰ ਜਲਦੀ ਦੇ ਨਾਲ ਕਰ ਦਿਓ ਫੋਨ ਲੇਕਿਨ ਬ੍ਰੇਕ ਤੋਂ ਬਾਅਦ ਬੋਟੀ ਕਿੰਨੇ ਕੁੰਡੇ ਪਾਵਾਂ ਮੈਂ ਤਾਂ ਬੁੱਢੇ ਲੱਗੇ ਇੱਥੇ ਕਿਸੇ ਨੂੰ ਬਹੁਤਾ ਪਤਾ ਲੱਗਦਾ ਮੈਂ ਆਪਦਾ ਸਕੂਲ ਖੋਲਿਆ ਹੋਇਆ ਕੋਈ ਛੋਟਾ ਮੋਟਾ ਸਕੂਲ ਨਹੀਂ ਪ੍ਰਾਈਵੇਟ ਸਕੂਲ ਹੈ ਗੁਲਾਬੋ ਦਾ ਸਕੂਲ ਹੈ ਨਾਲੇ ਹਾਂ ਨਾਲੇ ਜੇਕਰ ਮੇਰੇ ਸਕੂਲ 'ਚ ਐਡਮਿਸ਼ਨ ਲੈਣੀ ਨਾ ਆਪੇ ਫੋਨ ਕਰਨਾ ਪੈਣਾ ਉੱਦਾਂ ਕਿਆ ਕਹਿੰਦੇ ਉਹਨਾਂ ਐਲ ਵੈਲਕਮ ਬੈਕ ਤੁਹਾਡਾ ਸਾਰਿਆਂ ਦਾ ਮੇਰੇ ਆਪਣੇ ਇਸ ਪ੍ਰੋਗਰਾਮ ਤੁਹਾਡੇ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਨਾਲੇ ਪ੍ਰੋਗਰਾਮ ਕਾਹਦਾ ਭਈਆ ਹੁਣ ਤਾਂ ਮੈਂ ਸਕੂਲ ਖੋਲ ਲਿਆ ਮੈਂ ਤਾਂ ਬਹੁਤ ਔਖਾ ਹੋਇਆ ਪਿਆ ਮੈਂ ਤਾਂ ਨਿਆਣੇ ਐਡੇ ਆਈ ਜਾਂਦੇ ਐਡਮਿਸ਼ਨ ਪਰ ਮੈਂ ਦੇਖ ਕੇ ਐਡਮਿਸ਼ਨ ਲਊ ਮੈਂ ਨਹੀਂ ਇੱਦਾਂ ਪੜ੍ਹਾਉਣੇ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲਦੇ ਕਿੱਥੋਂ ਬੋਲਦੇ ਮੈਂ ਜੀ ਡੈਲਸ ਟੈਕਸਸ ਅਮਰੀਕਾ ਤੋਂ ਬੋਲਦਾ ਜੀ ਠੀਕ ਹੈ ਠੀਕ ਹੈ ਗੁੱਡ ਗੁੱਡ ਬਹੁਤ ਗੁੱਡ ਹੈ ਜੀ ਨਾਂ ਕੀ ਤੁਹਾਡਾ ਮੇਰਾ ਨਾਂ ਜੀ ਜੱਸੀ ਹੈ ਜੀ ਜੱਸੀ ਜੀ ਇੰਨੇ ਔਖੇ ਸ਼ਹਿਰ 'ਚ ਰਹਿਣ ਦੀ ਕੀ ਲੋੜ ਸੀ ਕੋਈ ਡੱਡੂ ਮਾਜਰਾ ਰਹਿ ਲੈਂਦੇ ਮਲੋਇਆ ਰਹਿ ਲੈਂਦੇ ਦਸੂਹੇ ਰਹਿ ਲੈਂਦੇ ਟਾਂਡੇ ਰਹਿ ਲੈਂਦੇ ਫਿਰ ਤਾਂ ਤੁਸੀਂ ਸਾਡੇ ਸ਼ਹਿਰ ਦੇ ਹੋਏ ਸਾਡਾ ਆਪਣਾ ਮੁਰਕਾ ਹੀ ਇੱਕੋ ਹੀ ਸ਼ਹਿਰ ਹੈ ਜੀ ਬਸ ਬਿਲਕੁਲ ਜੀ ਬਿਲਕੁਲ ਅਸੀਂ ਇੱਥੇ ਪੜ੍ਹ ਕੇ ਇੱਥੇ ਵੱਡੇ ਹੋ ਕੇ ਕਿਹੜੇ ਸਕੂਲੇ ਪੜ੍ਹੇ ਸੀ ਅਸੀਂ ਖਰੜ ਖਾਲਸਾ ਸਕੂਲ ਵੀ ਪੜ੍ਹੇ ਆ ਜੀ ਡੀ ਏ ਵੀ ਚੰਡੀਗੜ੍ਹ ਤੇ ਸ਼ਿਵਾਲਿਕ ਸਕੂਲ ਮੋਹਾਲੀ ਛੇ ਫੇਸ ਹਾਂਜੀ ਹਾਂਜੀ ਅੱਛਾ ਜੀ ਇਹ ਤਾਂ ਤੁਸੀਂ ਜ਼ਿਆਦਾ ਹੀ ਲੋਕਲ ਹੋ ਗਏ ਥੋੜੇ ਜਿਹੇ ਬਿਲਕੁਲ ਜੀ ਤੁਹਾਡੇ ਹੀ ਬਿਲਕੁਲ ਲਾਗੇ ਹੋ ਤੁਹਾਡੇ ਆ ਗਏ ਅਸੀਂ ਤੇ ਤੁਹਾਡਾ ਵੇਖਣ ਡੇ ਸੀ ਤੇ ਸਾਨੂੰ ਬੜਾ ਵਧੀਆ ਲੱਗਿਆ ਜਿਹੜਾ ਤੁਸੀਂ ਸਵੈਟਰ ਬੁਣਦੇ ਵੀ ਸਾਨੂੰ ਸਵੈਟਰ ਬੁਣਤੀ ਵਾਲੇ ਕੌਣ ਪਾਉਂਦੇ ਜੀ ਅੱਜ ਕੱਲ ਤਾਂ ਸਾਰੇ ਮਸ਼ੀਨੀ ਜੇ ਪਾਈ ਜਾਂਦੇ ਮੈਂ ਤਾਂ ਫੇਰ ਵੀ ਜੀ ਬੁਣਤੀ ਵਾਲੇ ਪਾਉਂਦੀਆਂ ਜੀ ਸਰਦੀਆਂ ਆ ਲੈਣ ਤੇ ਸਾਡੇ ਇੱਥੇ ਇੰਡੀਆ 'ਚ ਮੈਂ ਦੇਖਿਓ ਹੱਥ ਦੇ ਬੁਣੇ ਹੋਏ ਸਾਰੇ ਸਵੈਟਰ ਪਾ ਕੇ ਆਉਂ ਬਿਲਕੁਲ ਜੀ ਬਿਲਕੁਲ ਉਦਾਂ ਨਾ ਵੈਸੇ ਸਕੂਲ ਟਾਈਮ ਦੀ ਤੁਹਾਨੂੰ ਕੋਈ ਮੈਡਮ ਜੀ ਯਾਦ ਹੈ ਜੀ ਬਹੁਤ ਯਾਦ ਆਉਂਦੀ ਹੋਵੇ ਵੀ ਚੰਗੀ ਮੈਡਮ ਸੀ ਜਾਂ ਫਿਰ ਕੁੱਟਦੀ ਬਹੁਤ ਸੀ ਜੇ ਜੀ ਤੁਹਾਨੂੰ ਅਸੀਂ ਦੱਸੀਏ ਤੁਸੀਂ ਸੁਣ ਕੇ ਹੈਰਾਨ ਹੋਣਾ ਕਿ ਸਾਡੇ ਖਾਲਸਾ ਸਕੂਲ 'ਚ ਸਾਰੇ ਮਾਸਟਰ ਹੀ ਸੀਗੇ ਇੱਕ ਮੈਡਮ ਆਈ ਸੀਗੀ ਬਸ ਫਿਰ ਤਾਂ ਮਾਸਟਰ ਜੀ ਦੇ ਤਾਂ ਫਿਰ ਬਸ ਬੱਲੇ ਬੱਲੇ ਪੈ ਗਏ ਬਹਿ ਜਾ ਬਹਿ ਜਾ ਹੀ ਹੋ ਗਈ ਹੋਣੀ ਮਾਸਟਰਾਂ ਦੀ ਫਿਰ ਤਾਂ ਮਾਸਟਰ ਜੀ ਰੋਜ਼ ਹੀ ਆਉਂਦੇ ਹੋਣੇ ਬਗੈਰ ਛੁੱਟੀ ਦੇ
ਤੇ ਉਹ ਮੈਡਮ ਜੀ ਬਿਲਕੁਲ ਤੁਹਾਡੇ ਵਰਗੇ ਸੀਗੇ ਜੀ। ਅੱਛਾ ਫਿਰ ਨਹੀਂ ਆਉਂਦਾ ਹੁਣ ਕੋਈ ਸਕੂਲੇ ਜੀ। ਤੇ ਅਸੀਂ ਸਾਰੀ ਉਮਰ ਮੈਡਮ ਕੋਲ ਨਹੀਂ ਪੜ੍ਹੇ ਜੀ, ਪਹਿਲੀ ਵਾਰੀ ਦਸਵੀਂ ਚ ਹੁੰਦੇ ਸੀਗੇ ਜਦੋਂ ਅਸੀਂ ਮੈਡਮ ਕੋਲ ਪੜ੍ਹੇ ਜੀ। ਫਿਰ ਜੀ ਉਹਨਾਂ ਚਾਈ ਚੜ ਗਿਆ ਹੋਣਾ, ਫਿਰ ਤੇ ਫੇਲ ਹੋਏ ਕਿ ਪਾਸ ਹੋਏ ਆ ਦੱਸੋ। ਨਹੀਂ ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਪਹਿਲੀ ਵਾਰੀ ਦਸਵੀਂ ਚ ਏਜ ਕੀ ਹੈ ਤੇ ਕਿੱਦਾਂ ਉਹਨਾਂ ਨਾਲ ਗੱਲ ਕਰਨੀ ਹੈ। ਸਾਨੂੰ ਸਾਨੂੰ ਸਿਖਾਇਆ ਹੀ ਨਹੀਂ ਕਿਸੇ ਨੇ ਹੀ, ਤੇ ਬਿਲਕੁਲ ਤੁਹਾਡੇ ਵਰਗੇ ਹੁੰਦੇ ਸੀ ਜੀ। ਖਾਲਸਾ ਖਰੜ ਸਕੂਲ ਦੀ ਗੱਲ ਹੈ ਤੇ ਬੜੀ ਹੈਰਾਨਗੀ ਹੁੰਦੀ ਸੀ। ਬਾਕੀ ਸਾਰੇ ਮਾਸਟਰ ਹੁੰਦੇ ਸੀ ਤੇ ਪਹਿਲੇ ਮੈਡਮ ਸੀਗੇ ਉਹ ਜਿਹੜੇ ਉਸ ਸਕੂਲ, ਉਸ ਤੋਂ ਬਾਅਦ ਅਸੀਂ ਸ਼ਾਇਦ ਸੁਣਿਆ ਵੀ ਨੀ ਹੈਗਾ ਤੇ ਨਾ ਪਹਿਲਾਂ ਕਦੇ ਸੁਣਿਆ ਸੀਗਾ ਵੀ ਮੈਡਮ ਪੜ੍ਹਾਉਂਦੇ। ਵਾਹ ਜੀ ਵਾਹ, ਕੀ ਬਾਤ! ਅੱਛਾ ਜੀ, ਬੜਾ ਚੰਗਾ ਲੱਗਾ ਮੈਨੂੰ ਤੁਹਾਡੇ ਨਾਲ ਗੱਲ ਕਰਕੇ, ਤੁਹਾਡੀ ਯਾਦ ਤਾਜ਼ਾ ਹੋ ਗਈ। ਤੇ ਹੁਣ ਨਾ ਤਾਜ਼ਾ ਤਾਜ਼ਾ ਇੱਕ ਨਵਾਂ ਐਡਮਿਸ਼ਨ ਆਇਆ, ਮੈਂ ਜਿਹੜਾ ਪਾਲਾ ਸਕੂਲੇ ਪੜ੍ਹਨੇ। ਪਰ ਮੈਂ ਇੱਕ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਜੀ ਤੁਹਾਨੂੰ। ਹਾਂਜੀ, ਜਦੋਂ ਸਾਨੂੰ ਮਾਸਟਰ ਜੀ ਕੁੱਟਦੇ ਹੁੰਦੇ ਸੀ ਜਾਂ ਹਾਕੀ ਨਾਲ ਤੇ ਜਾਂ ਖੁੰਡਿਆਂ ਨਾਲ। ਹਾਏ ਰੱਬਾ, ਸਿੱਧੇ ਆਉਂ ਤੁਸੀਂ ਸਿੱਧੇ ਖੜ੍ਹ ਜਾਂਦੇ। ਉਹ ਨਹੀਂ ਬੋਲਦਾ ਅੱਜ ਵੀ। ਓਏ ਹੋਏ, ਤੇ ਖੁੰਡੇ ਖੁੰਡੇ ਹੁੰਦੇ ਸੀਗੇ ਭੰਗੜੇ ਵਾਲਿਆਂ ਦੇ, ਉੱਥੇ ਸਾਡੇ ਸਟੇਡੀਅਮ ਹੁੰਦਾ ਸੀ ਖਾਲਸਾ, ਸ਼ਾਇਦ ਤੁਸੀਂ ਦੇਖਿਆ ਹੋਊਗਾ, ਸਟੇਡੀਅਮ ਕਾਫੀ ਤੇ ਗਰਾਊਂਡ ਵੱਡਾ ਸੀਗਾ। ਹਾਂਜੀ, ਤੇ ਉਹ ਜਦੋਂ ਸਾਡੇ ਇੱਕ ਮਾਸਟਰ ਜੀ ਡੱਡੂ ਮਾਜਰੇ ਦੇ ਵੀ ਸੀਗੇ ਤੇ ਉਹ ਖੁੰਡਾ ਹੀ ਕਰਦੇ ਹੁੰਦੇ ਵੀ ਮੈਂ ਹੁਣ ਖੁੰਡਾ ਫੇਰਨਾ ਤੁਹਾਡੇ ਤੇ। ਹਾਏ ਓਏ, ਅੱਜ ਕੱਲ ਤੇ ਕੋਈ ਇੱਥੇ ਕੁਛ ਨਹੀਂ ਕਹਿ ਸਕਦਾ ਜੀ, ਬੱਚਿਆਂ ਦਾ ਬਹੁਤ ਔਖਾ ਹੈ ਜੀ। ਬਿਲਕੁਲ, ਮੈਨੂੰ 25 ਸਾਲ ਹੋ ਗਏ ਜੀ ਅਮਰੀਕਾ ਚ, ਪਰ ਉਹ ਖੁੰਡੇ ਤੇ ਹਾਕੀਆਂ ਜਿਹੜੀਆਂ ਸਾਡੇ ਪਈਆਂ ਅੱਜ ਵੀ ਨੀ ਅਸੀਂ ਭੁੱਲਦੇ ਜੀ। ਵਾਹ ਜੀ ਵਾਹ, ਉਹਨਾਂ ਨੇ ਤੁਹਾਨੂੰ ਅਮਰੀਕੇ ਬਚਾਇਆ। ਬਿਲਕੁਲ ਜੀ, ਬਿਲਕੁਲ ਜੀ, ਬਹੁਤ ਚੰਗਾ ਲੱਗਾ। ਅੱਗੇ ਵੀ ਪ੍ਰੋਗਰਾਮ ਚ ਫੋਨ ਕਰਦੇ ਰਹੋ, ਮੈਨੂੰ ਬੜੇ ਚੰਗੇ ਲੱਗੇ ਤੁਸੀਂ। ਥੈਂਕ ਯੂ ਜੀ, ਥੈਂਕ ਯੂ, ਤੇ ਅਸੀਂ ਤੁਹਾਨੂੰ ਮਿਲਾਂਗੇ ਵੀ, ਸਾਡਾ ਤਾਂ ਸਾਰਾ ਕੁਝ ਹੀ ਉੱਥੇ ਆ, ਚੰਡੀਗੜ੍ਹ ਹੀ ਆ ਜੀ। ਹਾਂਜੀ ਜ਼ਰੂਰ ਜੀ, ਜਦੋਂ ਆਏ ਜ਼ਰੂਰ ਆਉਣਾ ਜੀ, ਜ਼ਰੂਰ ਮਿਲ ਕੇ ਜਾਣਾ ਜੀ, ਵਧੀਆ ਸਾਰਾ ਜੀ ਗਿਫਟ ਲੈ ਕੇ ਆਉਣਾ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ। ਬੜਾ ਮਜ਼ਾ ਆਉਂਦਾ ਜਦੋਂ ਬਾਹਰੋਂ ਫੋਨ ਆਉਂਦੇ ਨੇ, ਅੱਜ ਸਾਰੇ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਪਏ ਆ, ਜ਼ਿਆਦਾ ਅੰਗਰੇਜ਼ੀ ਨਹੀਂ ਹੋ ਗਈ। ਹੈਲੋ ਹੈਲੋ, ਹੈ ਬਾਬਲੋ, ਫੋਨ ਕੱਟ ਗਿਆ। ਹੈਲੋ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਦੇਖੋ ਜੀ ਬੋਲਦੇ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ, ਕਿੱਥੋਂ ਬੋਲਦੇ? ਮੈਂ ਮਨਦੀਪ ਬੋਲਦੀ ਹਾਂ ਜੀ, ਕੈਨੇਡਾ ਤੋਂ। ਮਨਦੀਪ ਜੀ, ਸਕੂਲੇ ਕਰਾਉਣਾ ਐਡਮਿਸ਼ਨ? ਬਹੁਤ ਸੋਹਣੇ ਲੱਗਦੇ ਹਾਂਜੀ ਸਾਨੂੰ, ਤੁਸੀਂ ਬਹੁਤ ਸੋਹਣੇ ਲੱਗਦੇ ਆ, ਤੁਸੀਂ ਤੁਹਾਡਾ ਬੈਠਣ ਦਾ ਸਟਾਈਲ, ਤੁਹਾਡੇ ਕੱਪੜੇ। ਕੱਪੜੇ ਜੀ ਮੰਗਵੇ ਹੁੰਦੇ ਆ ਜੀ ਮੇਰੇ, ਰੋਜ਼ ਆਏ ਦਿਨ ਜੀ ਮੰਗਵੇ ਕੱਪੜੇ ਪਾਉਂਦੀ ਆ ਜੀ, ਤਾਂ ਹੀ ਬਹੁਤ ਜੱਚਦੇ ਨੇ ਜੀ, ਮੈਂ ਕਿਆ ਦੱਸਾਂ ਜੀ ਤੁਹਾਨੂੰ। ਕਿਹਦੇ ਮੰਗਦੇ ਹੁੰਦੇ ਸਾਨੂੰ ਵੀ ਦੱਸੋ, ਅਸੀਂ ਵੀ ਲੈ ਲਾਂਗੇ ਉੱਥੇ। ਆ ਬੁਟੀਕਾਂ ਵਾਲੀਆਂ ਦੇ ਦਿੰਦੀਆਂ ਜੀ, ਕਹਿੰਦੀਆਂ ਜੀ ਸਾਡੇ ਕੱਪੜੇ ਪਾ ਲੈ ਟੀਵੀ ਤੇ ਆ ਜਾ। ਹਾਏ ਹਾਏ, ਫਿਰ ਤਾਂ ਤੁਸੀਂ ਬਹੁਤ ਕਮਾਲ ਹੋ, ਮੰਗੇ ਹੋਏ ਕੱਪੜੇ ਤੇ ਤੁਸੀਂ ਤਾਂ ਸੋਹਣੇ ਲੱਗਦੇ ਹੋ। ਬਸ ਜੀ ਏਦਾਂ ਹੀ ਹੈ ਜੀ, ਪਰ ਮੇਰੀ ਗੱਲ ਸੁਣੋ, ਹੁਣ ਮੈਂ ਕਿਆ ਕਰਾਂ ਜੀ, ਮੈਂ ਤਾਂ ਬਲੈਕ ਬੋਰਡ ਵੀ ਉਧਾਰੀ ਦਾ ਲੈ ਕੇ ਆਈ ਆ। ਆ ਬਲੈਕ ਬੋਰਡ ਤੇ ਵਿਚਾਰਾ ਮੂੰਹ ਚਿੱਟਾ ਬੋਰਡ ਹੈ। ਤੁਸੀਂ ਬੁਣਦੇ ਵੀ ਹੋ, ਮੈਨੂੰ ਤਾਂ ਇਹ ਵੀ ਲੱਗਦਾ ਤੁਸੀਂ ਸਾਰਾ ਕੰਮ ਕਰ ਲੈਂਦੇ ਹੋ। ਮੈਂ ਜੀ ਕਿਆ ਕਰਾਂ ਹੁਣ, ਮੈਂ ਸਕੂਲੇ ਜਿਹੜਾ ਆਪਣਾ ਦੇਖੋ, ਨਿਆਣੇ ਤਾਂ ਮੇਰੇ ਸਕੂਲ 'ਚ ਜਿਹੜੇ ਐਡਮਿਸ਼ਨ ਕਰਾਉਣ ਨੂੰ ਬਹੁਤ ਫਿਰਦੇ ਨੇ, ਹੈ ਨਾ, ਪਰ ਮੈਨੂੰ ਆਪ ਵੀ ਵਿਚਾਰੀ ਨੂੰ ਹਲੇ ਚੱਜ ਨਾਲ ਅੰਗਰੇਜ਼ੀ ਆਉਂਦੀ ਨਹੀਂ। ਮੈਂ ਵੈਸੇ ਸੋਚਦੀ ਹਾਂ ਬੱਚਿਆਂ ਦਾ ਫਿਊਚਰ ਕਿਆ ਖਰਾਬ ਕਰਾਂ, ਪਰ ਤੁਹਾਨੂੰ ਆਪਣੀ ਕੋਈ ਭੈਣ ਜੀ ਵਗੈਰਾ ਯਾਦ ਹੈ ਜਿਹੜੇ, ਜਿਨ੍ਹਾਂ ਨੇ ਤੁਹਾਨੂੰ ਫਿਊਚਰ ਬਣਾਇਆ ਹੋਵੇ? ਇੱਕ ਭੈਣ ਜੀ ਸੀਗੀ ਮੇਰੀ ਅੰਗਰੇਜ਼ੀ ਵਾਲੀ, ਖੰਡ ਪੜ੍ਹਦੀ ਸੀ ਮੈਂ। ਹਾਂ ਖੰਡ ਪੜ੍ਹਦੀ ਸੀ ਮੈਂ। ਕਿਆ ਨਾਮ ਅੰਗਰੇਜ਼ੀ? ਕਿਆ ਨਾਮ ਸੀ ਤੁਹਾਡੇ? ਕੌਰ ਨਾਮ ਸੀ ਉਹਨਾਂ ਦਾ, ਪ੍ਰੀਤ ਕੌਰ, ਬਲਜੀਤ ਕੌਰ ਨਾਮ ਸੀ। ਬਲਜੀਤ, ਹਾਂਜੀ, ਉਹ ਬਹੁਤ ਸੋਹਣਾ ਪੜ੍ਹਾਉਂਦੀ ਸੀ ਅੰਗਰੇਜ਼ੀ, ਇੰਨਾ ਸੋਹਣਾ ਪੜ੍ਹਾਉਂਦੀ ਸੀ, ਉਹ ਤਾਂ ਬੰਦੇ ਨੂੰ ਮਿੰਟ 'ਚ ਏ ਬੀ ਸੀ ਪੜ੍ਹਾ ਦਿੰਦੀ ਸੀ। ਅੱਛਾ, ਮੈਨੂੰ ਤਾਂ ਮੇਰਾ ਵਿੱਚੋਂ ਐਫ ਫੁੱਫੜ ਮਿਸ ਹੋ ਗਿਆ ਸੀ, ਮੈਨੂੰ ਤਾਂ ਆਲੂ ਵਾਲੀਆ ਸਾਹਿਬ ਨੇ ਯਾਦ ਕਰਾਇਆ। ਮੈਂ ਤਾਂ ਬਹੁਤ ਔਖਾ ਜੀ, ਮੇਰਾ ਤਾਂ ਅੰਗਰੇਜ਼ੀ 'ਚ ਬਹੁਤ ਹੱਥ ਟਾਈਟ ਹੈਗਾ ਜੀ। ਤੁਸੀਂ ਆਲੂ ਵਾਲੇ ਪਰੌਂਠੇ ਜ਼ਿਆਦਾ ਖਾਂਦੇ ਹੋਣੇ ਜੀ, ਤਾਂ ਕਰਕੇ ਹੱਥ ਟਾਈਟ ਹੋ ਜਾਂਦਾ ਫਿਰ ਜਿਹੜੇ ਆਲੂ ਵਾਲੇ ਪਰੌਂਠੇ ਖਾਂਦੇ। ਨਾ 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 ਨਾ, ਮਸਾਂ ਹੀ ਛੱਡੇ ਆ ਭੈਣੇ, ਮਸਾਂ ਹੀ ਛੱਡੇ ਆ। ਮੈਂ ਤਾਂ ਆਲੂ ਵਾਲੇ ਪਰੌਂਠੇ ਦੇ ਉੱਤੇ ਚਿੱਟੇ ਵਾਲਾ ਨਾ ਮੱਖਣ ਜਿਹਾ ਪਾ ਕੇ, ਹਾਏ ਓਏ ਦਹੀਂ, ਮੈਂ ਕਿਹਾ ਬਸ ਜੀ ਨਜ਼ਾਰੇ ਆ ਜਾਂਦੇ, ਮੈਂ ਮਰ ਜਾ, ਬਹੁਤ ਹੀ ਸੋਹਣਾ ਲੱਗਦਾ ਮੱਖਣ ਪਾ ਕੇ ਦਹੀਂ। ਮੈਨੂੰ ਭੁੱਖ ਲੱਗਣ ਲੱਗਦੀ, ਆਪ ਦਾ ਡਿਨਰ ਕਰਕੇ ਬਹਿ ਗਏ। ਨਹੀਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪਰੌਂਠੇ ਬਣਾ ਕੇ ਲਿਆ ਕੇ ਦਵਾਂ ਮੰਜੇ ਤੇ। ਦੇਖੋ ਮੇਰੀ ਗੱਲ ਸੁਣੋ, ਜੇਕਰ ਹੋਣਾ ਪਾਸ ਫਿਰ ਤਾਂ ਪਰੌਂਠਿਆਂ ਦੇ ਉੱਤੇ ਘਿਓ ਵੀ ਪਾ ਲਿਓ, ਠੀਕ ਹੈ? ਜੇਕਰ ਇੱਕ ਅੱਧਾ ਨੰਬਰ ਵਧਾਉਣਾ ਤੇ ਇਕੱਲੇ ਪਰੌਂਠੇ ਲੈ ਆਇਓ।
गोरिया मैडम बुनती बुनती कर दी होंगी के ना इदा सरकारी स्कूल चलती बुनती बुनती बनती सरकारी स्कूल सारा कुछ चलता जिथे मर्जी ला लो सब अपना ही पंजाब बनाया हो अपने कनेडा भी अच्छा उत्थे गोरिया मैडम भी बोल लेंदिया अगला स्टूडेंट आ गया कोई हेलो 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 हां जी सत श्री अकाल जी कौन बोलदे कि तू बोलदे हां जी मैं बलराज कौर बोलदी हां इथे डैलस तो अच्छा देखो ए फॉर क्या हुंदे बलराज कौर ओहो वो तो बी फॉर हुंदा ए फॉर दसो क्या हुंदा जे स्कूल एडमिशन लेनी है तो ए फॉर एप्पल ना झूठ गलत फेल ए फॉर एडमिशन ए फॉर आंटी हुंदा ਸਟ੍ਰਿਕਟਨੈਸ बंदूक वर्गी हुई है भैन मेरी अच्छा मेरी गल सुनो कितो गए पंजाब तो हां जी कितो गए हो तुसी पंजाब तो जलंधर तो जी असि जलंधरों पढ़े भी उथे हां गया तो
ਅਸੀਂ ਬੰਗਿਆਂ ਤੋਂ ਬਹੁਤ ਵਾਰੀ ਰਸਤੇ 'ਚ ਜਾਂਦੇ ਹੋਏ ਮੈਂ ਬੰਗਿਆਂ ਵੱਲ ਦੀ ਲੰਘੀ ਹਾਂ, ਉੱਥੇ ਤਾਂ ਸਾਰੇ ਸਕੂਲ ਸਰਕਾਰੀ ਹੋਈ ਲੱਗਦੇ, ਮੈਨੂੰ ਪ੍ਰਾਈਵੇਟ ਤਾਂ ਹੈ ਨਹੀਂ ਕੋਈ। ਨਹੀਂ ਨਹੀਂ ਬਹੁਤ ਬਹੁਤ ਅੱਛਾ। ਚਲੋ ਕੋਈ ਗੱਲ ਨਹੀਂ, ਕਿਹੜੀ ਭੈਣ ਜੀ ਦੀ ਯਾਦ ਆਉਂਦੀ ਹੈ ਮੈਨੂੰ ਆਹ ਦੱਸੋ ਪਹਿਲਾਂ। ਹਾਂ ਕਿਹੜੀ ਭੈਣ ਜੀ ਦੀ? ਕਿਹੜੀ ਭੈਣ ਜੀ? ਹਾਂ ਮੈਨੂੰ ਇੰਗਲਿਸ਼ ਵਾਲੀ ਭੈਣ ਜੀ ਦੀ ਯਾਦ ਆਉਂਦੀ, ਉਹਨੇ ਪੰਜਾਬੀ ਨਹੀਂ ਸਿਖਾਈ ਸਾਨੂੰ। ਓਹੋ ਵਾਈ ਸ਼ੀ ਡੂ ਦਿਸ, ਡੋਂਟ ਸ਼ੀ ਨੋ ਨੋ ਦੈਟ? ਸਾਨੂੰ ਪੰਜਾਬੀ ਆਉਂਦੀ ਆ ਹੁਣ ਤੇ ਇੰਗਲਿਸ਼ ਸਿਖਾਈ ਨਹੀਂ। ਤੇ ਦੱਸ ਮੈਂ ਤੁਹਾਨੂੰ ਸਿਖਾਉਂਦੀ ਭੈਣ, ਹੁਣੇ ਸਿਖਾਉਂਦੀ ਆ, 2 ਮਿੰਟ ਲੱਗਣਗੇ ਮੈਨੂੰ ਸਿਖਾਉਣ ਨੂੰ। ਬੋਲੋ ਏ ਫੋਰ ਆਂਟੀ। ਹਾਂ ਬੀ ਫੋਰ। ਬੀ ਫੋਰ ਬਾਪੂ। ਸੀ ਫੋਰ ਚਾਚਾ। ਚਾਚਾ ਡੀ ਫੋਰ। ਡੀ ਫੋਰ ਦਾਦਾ। ਡੀ ਫੋਰ ਦਾਦਾ ਠੀਕ ਆ। ਐਫ ਫੋਰ ਫੁੱਫੜ ਨਾਲ ਬਣਦੀ ਨਹੀਂ। ਹਾਂਜੀ ਇਹ ਬਾਅਦ ਚ ਆਉਂਦਾ ਈ ਤੋਂ। ਚੰਗਾ ਹਾਂ ਠੀਕ ਹੈ। ਬੋਲੋ ਈ ਤੋਂ। ਈ ਤੋਂ ਕੀ ਬੰਦਾ? ਈ ਤੋਂ ਸਾਡਾ ਕਿਸੇ ਨਾਲ ਬਣਦੀ ਨਹੀਂ ਹੈਗੀ, ਇਸ ਕਰਕੇ ਅਸੀਂ ਈ ਤੋਂ ਖਾਲੀ ਰੱਖਿਆ। ਅੱਛਾ ਜੀ ਤੋਂ ਜੀ? ਨਾ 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 ਜੀ ਲੈ ਦੱਸ ਭੈਣ, ਅਮਰੀਕੇ ਤੂੰ ਰਹਿੰਦੀ ਆ, ਜੀ ਤੋਂ ਜੀ? ਜੀ ਤੋਂ ਜੀਜਾ ਕਿੱਦਾਂ ਲੱਗ ਜੂ? ਜੀਜਾ ਜੇ ਜੇ ਤੋਂ ਲੱਗੂ ਜੀਜਾ? ਨਹੀਂ ਜੇ ਤਾਂ ਨਹੀਂ, ਜੀ ਤੋਂ ਵੀ ਲੱਗ ਜਾਂਦਾ ਜੀਜਾ। ਜੀ ਤੋਂ ਵੀ ਲੱਗ ਜਾਂਦਾ ਜੀਜਾ? ਜੀਜਾ ਤਾਂ ਵੈਸੇ ਹੀ ਲੱਗਿਆ ਰਹਿੰਦਾ, ਜੀਜੇ ਦਾ ਕਿਆ 24 ਘੰਟੇ ਸੜਿਆ ਹੀ ਰਹਿੰਦਾ। ਜੀਜਿਆਂ ਦਾ ਕਿਆ, ਇਹ ਜਵਾਈ ਬਣ ਕੇ ਘਰ ਦੇ ਵਿੱਚ ਜਦੋਂ ਆਉਣ ਤਾਂ ਸਹੀ ਪਟ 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 ਬੋਲਦੇ ਰਹਿੰਦੇ ਸਾਰਾ ਦਿਨ। ਮੈਂ ਤਾਂ ਬਹੁਤ ਕਲੇਸ਼ ਕਰਦੀ ਆ ਜੀਜੇ ਨਾਲ ਆਪਣੇ ਨਾਲ। ਅੱਛਾ ਫਿਰ ਐਚ ਤੋਂ? ਐਚ ਤੋਂ ਕੀ ਬੋਲਦਾ? ਹੈ ਨਹੀਂ, ਹੈ ਨਹੀਂ ਐਚ ਤੋਂ, ਹੈ ਨਹੀਂ ਰਿਸ਼ਤੇਦਾਰੀ, ਹੈ ਨਹੀਂ। ਚੰਗਾ ਤੇ ਹੁਣ ਏਡਾ ਜਿਹੜਾ ਲੈ ਕਾਪੀ ਦੇ ਵਿੱਚ ਚੜਾ ਲਓ, ਕੱਲ ਇਹ ਹੋਮਵਰਕ ਪੂਰਾ ਕਰਕੇ ਆਉਣਾ। ਚੰਗਾ ਬਾਕੀ ਸਾਰੀਆਂ ਗੱਲਾਂ ਛੱਡੋ, ਮੈਨੂੰ ਆਹ ਦੱਸੋ ਸਾਡੇ ਦਾਦੇ ਨੇ ਤੁਹਾਨੂੰ ਸੇੜਿਆ ਤੇ ਨਹੀਂ ਸੀ? ਦਾਦੇ ਨੇ ਤਾਂ ਪੁੱਛਣਾ ਜਦੋਂ ਦਾਦੀ ਦਾ ਵਿਆਹ ਸੀ, ਉਹਨੂੰ ਤਾਂ ਸਾਨੂੰ ਵੀ ਉਹ ਬੁਰੀ ਹਾਲ ਕੀਤੇ, ਜੁੱਤੀ ਚੱਕੀ ਅਸੀਂ, ਸਾਨੂੰ ਜੁੱਤੀ ਲੈ ਕੇ। ਹਾਏ ਓਏ ਰੱਬਾ, ਮੈਂ ਨਾ ਤੁਹਾਨੂੰ ਤੁਹਾਡੀ ਦਾਦੀ, ਮੈਂ ਨਾ ਆਪਣੀ ਦਾਦੀ ਨਾਲ ਤੁਹਾਨੂੰ ਜ਼ਰੂਰ ਮਿਲਾਉਂਗੀ। ਹਾਂ ਉਹ ਮੈਂ ਉਹਦੇ ਨਾਲ ਗੱਲ ਕਰੂੰ। ਚੰਗਾ ਚੰਗਾ, ਮੈਂ ਆਪਣੀ ਦਾਦੀ ਨਾਲ ਤੁਹਾਡੀ ਗੱਲ ਜ਼ਰੂਰ ਕਰਾਉਂ। ਇਹ ਦਾਦੀ ਬਾਅਦ 'ਚ ਜਿਹੜੇ ਫੋਨ ਕਰ ਲਈ ਤੇ ਸਹੇਲੀ ਦਾ ਫੋਨ ਆਇਆ ਸੀ। ਹਾਏ ਹਾਏ, ਦਾਦੀ ਦੀ ਵਰਗੀ ਹੋਈ, ਦਾਦੀ ਦੀ ਸਹੇਲੀ ਸੀਗੀ। ਬਹੁਤ ਔਖਾ ਕੀਤਾ ਜੀ, ਬਹੁਤ ਔਖਾ ਕੀਤਾ ਜੀ, ਪਤਾ ਹੀ ਨਹੀਂ ਕਿੰਨਾ ਔਖਾ ਕੀਤਾ। ਅਗਲਾ ਫੋਨ। ਹੈਲੋ। ਹੈਲੋ ਵਾਏ ਹਾਓ, ਹੈਲੋ ਨੇਮ ਹੂ ਯੂ? ਅੰਗਰੇਜ਼ੀ ਆ ਗਈ ਮੈਨੂੰ। ਹੈਲੋ ਹੈਲੋ ਯਾ ਹੂ ਯੂ ਨੇਮ? ਸੁਨੀਤਾ। ਓਕੇ ਫਾਈਨ, ਟੀ ਵੀ ਵੋਲਿਊਮ ਸਲੋ ਪਲੀਜ਼, ਕਾਈਂਡਲੀ ਡੂ ਦੈਟ। ਓ ਆਲਰੇਡੀ ਕੱਟ ਗਿਆ ਜੀ। ਓ ਸ਼ੀ ਇਜ਼ ਫਾਈਨ, ਗੁੱਡ ਗੁੱਡ, ਬੈਟਰ ਬੈਟਰ, ਵੈਸਟ ਵੈਸਟ, ਈਸਟ ਵੈਸਟ, ਨਾਰਥ ਸਾਊਥ। ਵਟਸ ਯੋਰ ਨੇਮ ਯੋਰਸ? ਸੁਨੀਤਾ। ਯਾ। ਓਕੇ ਕੰਟਰੀ ਵਿੱਚ? ਯੂ ਐਸ। ਓ ਓਕੇ ਓਕੇ, ਇਟਸ ਓਕੇ, ਨੋ ਇਟਸ ਓਕੇ, ਸਾਡੇ ਇੱਥੇ ਵੀ ਹੈਗਾ ਸੇਮ ਸੇਮ ਟੂ ਸੇਮ। ਅੱਛਾ ਜੀ। ਹਾਂਜੀ ਅੱਛਾ ਜੀ, ਠੀਕ ਹੈ ਜੀ। ਯੂ ਐਡਮਿਸ਼ਨ ਵਾਂਟ ਇਨ ਮਾਈ ਸਕੂਲ? ਯੈਸ ਪਲੀਜ਼। ਲਰਨ ਇੰਗਲਿਸ਼ ਯੂ ਵਾਂਟ? ਯੈਸ ਪਲੀਜ਼। ਓਕੇ ਸੇ ਦੈਨ ਵਟ ਆਫਟਰ ਐਚ? ਆਈ। ਯਾ ਆਈ। ਓਕੇ ਸੇ ਵਟ ਆਈ ਤੋਂ ਰਿਸ਼ਤੇਦਾਰੀ? ਵਟ ਆਈ, ਵਟ ਆਈ ਤੋਂ ਵਟ ਰਿਸ਼ਤੇਦਾਰੀ? ਜੇ ਆਈ ਤੋਂ ਬਾਅਦ ਇਜ ਜੇ। ਓਕੇ ਜੇ ਫੋਰ ਇਜ ਵਟ? ਜੀਜਾ। ਜੇ ਫੋਰ ਜੀਜਾ, ਯਾ। ਓਕੇ ਨਾ ਮੈਂ ਤੁਹਾਨੂੰ ਜੀਜਾ ਐਕਸਪਲੇਨ ਕਰਦੀ ਹਾਂ, ਜੀਜਾ ਕੀ ਚੀਜ਼ ਹੁੰਦੀ ਆ। ਫਾਈਨ, ਕਿਉਂਕਿ ਮੈਂ ਚਾਹੁੰਦੀ ਹਾਂ ਮੇਰੇ ਸਕੂਲ 'ਚ ਜਿਹੜੇ ਵੀ ਨਿਆਣੇ ਹੋਣ ਨਾ, ਉਹ ਚੰਗੀ ਤਰ੍ਹਾਂ ਦੇ ਨਾਲ ਗੱਡ ਗੱਡ ਕੇ ਅੰਗਰੇਜ਼ੀ ਸਿੱਖਣ। ਓਕੇ
ਤੇ ਜੇ ਫੋਰ ਜਿਹੜਾ ਜੀਜਾ ਹੁੰਦਾ ਇਹ ਸਭ ਤੋਂ ਪਹਿਲਾਂ ਫਸ ਜਾਂਦਾ ਜਿਹੜੇ ਵੇਲੇ ਸਾਲੀਆਂ ਰਿਬਨ ਲਾਉਂਦੀਆਂ ਹੁੰਦੀਆਂ ਨੇ ਜੀਜੇ ਦਾ ਨਾਕਾ ਲੱਗਦਾ ਹੁੰਦਾ ਵਿਆਹ ਸ਼ਾਦੀਆਂ ਦੇ ਵਿੱਚ ਜਿਹੜਾ ਜੀਜਾ ਹੁੰਦਾ ਇਹਨੂੰ ਕਈ ਵਾਰੀ ਲਿਮਕੇ ਦੇ ਵਿੱਚ ਲੂਣ ਘੋਲ ਕੇ ਪਿਲਾਇਆ ਜਾਂਦਾ ਕਦੀ ਬਰਫੀ ਦੇ ਵਿੱਚ ਮਿਰਚਾਂ ਪਾ ਕੇ ਖਵਾਈਆਂ ਜਾਂਦੀਆਂ ਨੇ ਜੀਜਾ ਉਹ ਚੀਜ਼ ਹੁੰਦਾ ਜਿਹੜਾ ਸਾਡੀ ਭੈਣ ਨੂੰ ਤੰਗ ਕਰੇ ਤੇ ਫਿਰ ਜੀਜੇ ਦੀ ਅਸੀਂ ਜੀਣਾ ਹਰਾਮ ਕਰ ਦਿੰਦੀਆਂ ਠੀਕ ਹੈ ਜੀ ਹਾਂਜੀ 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 ਤੇ ਨਾ ਹੁਣ ਤੁਸੀਂ ਸਕੂਲੇ ਨਾ ਜਿਹੜਾ ਛੇਤੀ ਆ ਜਾਇਆ ਕਰੋ ਅੱਜ ਤੋਂ ਬਾਅਦ ਇਹ ਕਾਪੀ ਚ ਲਾ ਲਓ ਫਸਟ ਟਾਈਮ ਕਾਲ ਕਰਿਆ ਤੁਹਾਨੂੰ ਫਸਟ ਟਾਈਮ ਪਹਿਲੀ ਵਾਰੀ ਅੱਛਾ ਪਹਿਲੀ ਵਾਰੀ ਓਕੇ ਦੇਖ ਲਓ ਤੁਸੀਂ ਪਹਿਲੀ ਵਾਰੀ ਚ ਕਿੰਨਾ ਕੁਝ ਸਿੱਖ ਲਿਆ ਸਿੱਖਿਆ ਕਿ ਨਹੀਂ ਪਹਿਲੀ ਵਾਰੀ ਸਿੱਖ ਲਿਆ ਬਟ ਅਸੀਂ ਦੇਖੀਦਾ ਤੁਹਾਡਾ ਪ੍ਰੋਗਰਾਮ ਐਵਰੀ ਡੇ ਹੈ ਨਾ ਬਟ ਕਾਲ ਸਾਨੂੰ ਪਹਿਲੀ ਵਾਰੀ ਕਰਿਆ ਓ ਬਟ ਪ੍ਰੋਗਰਾਮ ਦਾ ਰੋਜ਼ ਦੇਖੀਦਾ ਅੱਛਾ ਬਹੁਤ ਚੰਗਾ ਕੰਮ ਹੈ ਬੜੇ ਪੁੰਨ ਦਾ ਕੰਮ ਹੈ ਤੁਹਾਨੂੰ ਬਹੁਤ ਪੁੰਨ ਲੱਗੂ ਚੰਗਾ ਠੀਕ ਹੈ ਚੰਗਾ ਜੀ ਸਤਿ ਸ਼੍ਰੀ ਅਕਾਲ ਸਕੂਲ ਚ ਆਪਣਾ ਪੇਪਰ ਉਤਾਰ ਲਿਓ ਚੰਗਾ ਹੋਮਵਰਕ ਕਰ ਲਿਓ ਬਾਏ ਬਾਏ ਜਿਹੜੇ ਪਹਿਲੇ ਜ਼ਮਾਨੇ ਦੇ ਵਿੱਚ ਟੀਚਰਾਂ ਹੁੰਦੀਆਂ ਸੀ ਉਹਨਾਂ ਦਾ ਬੱਚੇ ਬਹੁਤ ਜ਼ਿਆਦਾ ਇੱਜ਼ਤ ਮਾਣ ਕਰਦੇ ਹੁੰਦੇ ਸੀ ਅੱਜ ਕੱਲ੍ਹ ਵਾਲੇ ਵੀ ਕਰਦੇ ਹੁੰਦੇ ਨੇ ਪਰ ਜਿਹੜੇ ਬਹੁਤ ਸਿਆਣੇ ਹੁੰਦੇ ਨੇ ਪਰ ਬਹੁਤ ਸਾਰੇ ਬੱਚੇ ਜਿਹੜੇ ਕਿ ਇੱਧਰ ਪੰਜਾਬ 'ਚ ਹੈ ਉਹ ਤਾਂ ਸਾਨੂੰ ਵੈਸੇ ਯੂਟਿਊਬ ਦੇ ਉੱਤੇ ਦੇਖਦੇ ਆ ਉਹਨਾਂ ਨੂੰ ਮੈਂ ਆਹ ਕਹਿਣਾ ਕਿ ਬਈ ਨਾ ਇੱਥੇ ਆਪਣੀ ਮੈਡਮਾਂ ਦੀ ਇੱਜ਼ਤ ਜ਼ਰੂਰ ਕਰਿਆ ਕਰੋ ਔਰ ਬਾਕੀ ਬਾਹਰਲੇ ਮੁਲਕਾਂ 'ਚ ਮੈਡਮਾਂ ਬਹੁਤ ਘੈਂਟ ਹੁੰਦੀਆਂ ਨੇ ਬਹੁਤ ਸੋਹਣਾ ਪੜ੍ਹਾਉਂਦੀਆਂ ਨੇ ਤੁਹਾਨੂੰ ਕੁੱਟਦੀਆਂ ਵੀ ਨਹੀਂ ਜੇ ਕਿਤੇ ਹੁੰਦੇ ਨਾ ਤੁਸੀਂ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਮੈਡਮਾਂ ਨੇ ਕੁੱਟ ਕੁੱਟ ਤੁਹਾਡੀ ਛਿੱਲ ਲਾ ਦੇਣੀ ਸੀ ਉੱਥੇ ਮੈਡਮਾਂ ਨਾਲ ਚੰਗੀ ਤਰ੍ਹਾਂ ਦੇ ਨਾਲ ਬਿਹੇਵ ਕਰਨਾ ਅਤੇ ਨਾਲੇ ਦੂਜੀ ਗੱਲ ਚੰਗੀ ਤਰ੍ਹਾਂ ਨਾਲ ਪੜ੍ਹਾਈ ਕਰਨੀ ਹੈ ਅਤੇ ਆਪਣੇ ਮਾਂ ਪਿਓ ਦਾ ਹਮੇਸ਼ਾ ਸਤਿਕਾਰ ਕਰਨਾ ਹੈ ਤੈਨੂੰ ਮੈਂ ਦੱਸਦੀ ਹਾਂ ਸਾਡੇ ਘਰ ਫਿਰ ਭਸੂੜੀ ਪੈ ਗਈ ਨਿੱਤ ਆਏ ਦਿਨ ਦਾ ਸਾਡੇ ਘਰ ਕਲੇਸ਼ ਰਹਿੰਦਾ ਸੋ ਇਸ ਕਰਕੇ ਹੁਣ ਮੈਂ ਆਪਣੇ ਘਰ ਦੇ ਵਿੱਚ ਸਾਰਿਆਂ ਨੂੰ ਪੜ੍ਹਨੇ ਪਾਉਣ ਜਾ ਰਹੀ ਹਾਂ ਅਤੇ ਤੁਸੀਂ ਲੈ ਲਓ ਕਿਆ ਬ੍ਰੇਕ ਬਰੂਕ ਨਹੀਂ ਲੈਣਾ ਹੁਣ ਤੁਸੀਂ ਲਓ ਛੁੱਟੀ ਮੈਂ ਬਾਅਦ 'ਚ ਆ ਕੇ ਮਿਲੂੰਗੀ ਹਾਏ ਸਲਾਈਆਂ ਨਾ ਰਹਿ ਜਾਣ ਹੁਣੇ ਤਾਂ ਆਰਡਰ ਮਿਲਿਆ ਸੀ ਚੰਗਾ ਜੀ ਸਤਿ ਸ਼੍ਰੀ ਅਕਾਲ